जस टीवी देख रहे हो तुसी, मैं के पी सिंह तुहाडा स्वागत करता है। पंज आप आप नूं असी पाणी वजों समझदे हां, ते हुण तिकर असी सुनिया भी यही हैगा कि पंज आप पंज पाणियां दी धरती है पंजाब। पंजां चों ढाई रह गए साडे कोल, ढाईआं विचों तकनीकी तौर ते असी बहुत पछड़ते जा रहे हैं। बहुत संजीदा चर्चा मानती है, संजीदा नीति इस मुद्दे ते मंगदा हैगा सारा पंजाब। सवाल कल्ले पंजाब दा भी नहीं हैगा, सवाल दुनिया भर दा हैगा, मुल्क दा हैगा। दुनिया भर में पानी का संकट खड़ा हो रहा हैगा, अलग अलग रिपोर्ट्स आ चुकी हैगी। भारत में नीति आयोग की रिपोर्ट आई है, उसने समझा दिता, WHO की रिपोर्ट है, UN की रिपोर्ट है, कई रिपोर्ट्स यहोजी है, इंटरनेशनल संस्था एक वर्ल्ड ट्रेड उनकी भी रिपोर्ट हैगी है। सवाल इस चर्चा के पूछा जाएगा, क्योंकि लाइफलाइन है पंजाब की पानी, तो इस करके सवाल पूछांगे किवें बचेगा पंजाब ते पानी। इस चर्चा के सारी जी इनफॉर्मेशन है कि नाल नाल ग्राफिकली तुसी देखते रहोगे, पर सवाल एक पूछा जाएगा इस चर्चा के। सवाल यह पूछा जाएगा, पानिया के संकट के हल लई पंजाब च कीड़ी नीति की लोड़। असी हल की गल करनी है, मुश्किल तो साडे अगे खड़िया हुई हैं। पैनल साडा मौजूद है, उन्हें तुहाडा तारुफ करा रहे हैं, कोई पोलिटिकल पैनल नहीं है यह, जिन्होंने पानी को समझा है, पानी का डिगदा पद्धर देखा है, उस पैनल में असी इस विच सदा दिता है। डॉक्टर गुरदर्शन सिंह ढिल्लों, इन्होंने पानी से बड़ा काम किया है, वैसे तो सिख बुद्धिजीवी के तौर पर अक्सर विचरते हैं, पर पानी के संकट बारे ये बहुत साल तो पहला कह रहे थे, बहुत साल पहले इन्होंने कहा, पर उदों यह भी कहें भी किसी ने नहीं सुनेगी, तो हूँ सुननी पै रही हैगी। इन्हों कूड़िया गल् भी असं सुनेंगे क्यों असी इस स्थिति में पहुंचे। डॉक्टर ढिल्लों, थोड़ा बहुत स्वागत है। डॉक्टर पहला गर्ग, ये उस संस्था नाल जुड़े हुए है जिहड़ी संस्था कहती है कि पिंड बचेगा तो पंजाब बचेगा, तो उस संस्था ने बड़ा काम किया है, पर उस काम के बावजूद अज असी कित्थे जाके खड़े है कि वो जागरूकता जिहड़ी साडे पंजाब नूं बचा सकेगी। डॉक्टर गर्ग तो समझने की कोशिश करेंगे। डॉक्टर गर्ग, तुहाडा बहुत स्वागत है। प्रोफेसर मनजीत सिंह, ये पोलिटिकल एनालिस्ट के तौर पर इतने साढ़े को पहुँचे है, पर यह समाज शास्त्री के तौर पर अक्सर विचरते हैं, तो इन्हों पता है समाज का की रोल हैगा, तो इस सिस्टम का की रोल हैगा इस पानी के संकट के विचाले। प्रोफेसर मनजीत सिंह, तुहाडा बहुत स्वागत है। मेयर सिंह थेड़ी साहब, ये BKU सिद्धूपुर के नुमाइंदे है, पर इतने ये किसानों के हक की गल करे, किसान ने पानी खराब किया जां पानी बचाया हैगा, पानी बर्बाद किया जां पानी बचाया हैगा, उसकी गल करन वास्ते आए हैगे आ। इन्हां समझण की कोशिश करांगे, क्योंकि खेती विपन्नता नूं इस पानी के संकट नाल जोड़ के देखा जा रहा है, किसानी नूं बहुत हद तक जिम्मेवार ठहराया जा रहा है, तो इस करके थेड़ी साहब नूं सद्या, असीं समझण की कोशिश करांगे जिम्मेवार है कौन। थेड़ी साहब, तुहाडा बहुत स्वागत है। सब तो पहले सवाल डॉक्टर ढिल्लों तुहानूं करना चाहुंगा। ढिल्लों, तुसी अक्सर इत्थे जदों डिबेट कोई होर हुंदी सी, पर तुसी पानी दा जिक्र जरूर करदे सी। डॉक्टर लो, दुनिया भर दे विच संकट दीआं रिपोर्टां आ चुक्कियां हैगियां, इह सब दे विचाले पंजाब कित्थे खड़ा है? देखो, पंजाब वस्ट सिचुएशन च खड़ा, और पंजाब दे नाल होर भी हिंदुस्तान दा बड़ा साइजेबल सैक्शन भी बहुत ज़्यादा सीरियस सिचुएशन च खड़ा। उहदा कारण की आ, जिहड़ी साडी आबादी है इस मुल्क दी, टोटल दुनिया दी आबादी दा 17.5% हिंदुस्तान इस मुल्क च रहिंदे आ, और जिहड़ा टोटल अवेलेबल पोर्टेबल वाटर नूं कहिंदे साफ पानी जिहड़ा खेती योग ते पीण योग आ, उह 4% आ। इह पहले अंकड़े आ, और पानी घट गया है बहुत ज़्यादा, उहदी बाद च डिटेल च गल करांगे। इसे तरीके दे नाल हुण जिहड़ी धरती सानूं अवेलेबल हैगी उह दुनिया दी 2.5% साडे कोल धरती आ, 2.5% धरती, 17.5% आबादी, तो 4% तो घट पोर्टेबल वाटर, किस तरीके नाल असीं इस खिते विच जीवांगे। मैं ये गल 1991 तो कहिंदा तुरे आ रहा, मेरे हैड ऑफ द डिपार्टमेंट उन्हां दा इंडो चाइना दे उत्ते पानी दा कम सी, उन्होंने मैनू सब तो इंपॉर्टेंट गल दसी सी, सब तो सिग्निफिकेंट चीज़ जे किसी जगह ते रिसर्च करनी है तो पानी ते रिसर्च करो। तो उस उन्हां दी गल नूं लैके मैं अगे चलिया, मैं 1991 दे विच किताब लिखी सी, जिहड़े 437 पेज सी उह सारे दे सारे पानियां दे आले दुआले घूमदे सी। तो अज दी जिहड़ी समस्या बहुत ज़्यादा गंभीर हो चुकी है सारे मुल्क दे विच ही, और पंजाब दे विच भी गंभीर हो चुकी है। 14.5 लाख ट्यूबवैल मतलब चल रहे आ, जिन्हां ने धरती की अंदरली अंडरग्राउंड वाटर उसनूं डिप्लीट कर दिता, खत्म कर दिता। और हुण अमरिंदर सिंह की सरकार ने 80,000 होर कहा सी मैं कनैक्शन दे दांगा, कित्थों लियाओगे पानी, ਕਿਹੜੀ ਸਤਾ ਹੈ ਜਿੱਥੇ ਜਾ ਕੇ ਤੁਸੀਂ ਪਾਣੀ ਨੂੰ ਕੱਢ ਲਓਗੇ। ਔਰ ਇੱਕ ਗੱਲ ਮੈਂ ਇੱਥੇ ਖਾਸ ਤੌਰ 'ਤੇ ਦੱਸਣੀ ਚਾਹੁੰਦਾ ਤੁਹਾਡੇ ਸਰੋਤਿਆਂ ਨੂੰ ਕਿ ਪਾਣੀ ਨੂੰ ਕੱਢਣ ਦੇ ਟੈਕਨੋਲੋਜੀ ਦੇ ਕੋਲ ਬਹੁਤ ਸਾਧਨ ਆ, ਤੁਸੀਂ ਉਹਨੂੰ ਖਿੱਚ ਸਕਦੇ ਹੋ ਪਾਣੀ ਨੂੰ।
ਜਿਸ ਤਰ੍ਹਾਂ ਸਬਮਰਸੀਬਲ ਪੰਪ ਜਾਂ ਹੋਰ ਕਿਸਮ ਦੇ ਜਿਹੜੇ ਔਜ਼ਾਰ ਆ ਉਹਨਾਂ ਦੇ ਨਾਲ ਤੁਸੀਂ ਪਾਣੀ ਖਿੱਚ ਲੈਂਦੇ ਹੋ, ਲੇਕਿਨ ਅੱਜ ਤੱਕ ਦੁਨੀਆ ਦੇ ਵਿੱਚ ਜਿਹੜੀ ਟੈਕਨੋਲੋਜੀ ਹੈ ਸਾਇੰਸ ਆ ਉਹਨੂੰ ਕੋਈ ਐਸਾ ਮੈਥਡ ਨਹੀਂ ਮਿਲਿਆ ਕਿ ਪਾਣੀ ਨੂੰ ਦੁਬਾਰਾ ਤੁਸੀਂ ਸੀਪੇਜ ਕਰਾ ਕੇ ਫੋਰਸੀਬਲੀ ਅੰਦਰ ਭੇਜ ਦਿਓ। ਉਹ ਕੁਦਰਤ ਦੇ ਹੱਥ ਵਿੱਚ ਆ, ਡਿਪੈਂਡ ਕਰਦਾ ਨੇਚਰ ਕੀ ਆ, ਸਬ ਸੋਇਲ ਨੇਚਰ ਕੀ ਆ, ਪਾਣੀ ਅਸੀਂ ਕੱਢ ਸਕਦੇ ਭੇਜ ਨਹੀਂ ਸਕਦੇ, ਭੇਜ ਨਹੀਂ ਸਕਦੇ ਵਾਪਸ, ਉਹ ਸਿਰਫ ਤੇ ਸਿਰਫ ਕੁਦਰਤ ਦੇ ਹੱਥ ਵਿੱਚ ਆ। ਉਸ ਦੇ ਵਿੱਚ ਵਾਟਰ ਬੋਡੀਜ਼ ਜਿਹੜੀਆਂ ਉਹ ਖਤਮ ਕਰ ਦਿੱਤੀਆਂ ਗਈਆਂ ਪੰਜਾਬ ਦੇ ਵਿੱਚ, ਕੋਈ ਐਸਾ ਕਾਨੂੰਨ ਅੱਜ ਤੱਕ ਨਹੀਂ ਮੇਰਾ ਖਿਆਲ ਬਣਿਆ ਜਿਹਦੇ ਨਾਲ ਕਿ ਵਾਟਰ ਬੋਡੀਜ਼ ਦੇ ਉੱਤੇ ਤੁਸੀਂ ਕੰਟਰੋਲ। ਹੁਣ ਤਾਂ ਇੱਥੋਂ ਤੱਕ ਹੋ ਗਿਆ ਝੋਨੇ ਨੂੰ ਤੁਸੀਂ ਇੱਕ ਲੈਵਲ ਕਰਕੇ ਜ਼ਮੀਨ ਦੇ ਵਿੱਚ ਪਾਣੀ ਖੜਾ ਕਰਦੇ ਹੋ ਜਿਵੇਂ ਇੱਕ ਸਮੁੰਦਰ ਹੋਵੇ, ਉਹ ਜਿਹੜੀਆਂ ਵਾਟਰ ਬੋਡੀਜ਼ ਆ ਉਹ ਤੁਸੀਂ, ਮੈਂ ਕੈਨੇਡਾ 'ਚ ਗਿਆ, ਕੈਨੇਡਾ ਦੇ ਵੀ ਵਾਟਰ ਸਟੱਡੀ ਕੀਤਾ ਮੈਂ, ਉਸ ਦੇ ਵਿੱਚ ਕਾਨੂੰਨ ਆ ਕਿ ਕਿਸੇ ਵੀ ਖੇਤ ਦੇ ਵਿੱਚ ਕਿਸੇ ਜਿਹੜਾ ਫਾਰਮਰ ਆ ਐਗਰੀਕਲਚਰਿਸਟ ਆ ਉਹਨੂੰ ਅਧਿਕਾਰ ਨਹੀਂ ਕਿ ਵਾਟਰ ਬੋਡੀ ਨੂੰ ਉਹ ਖਤਮ ਕਰ ਦੇਵੇ, ਚਾਹੇ ਉਹ 2 ਫੁੱਟ ਦੀ ਹੈ, ਚਾਹੇ 10 ਫੁੱਟ ਦੀ ਹੈ, ਚਾਹੇ 100 ਫੁੱਟ ਦੀ ਹੈ, ਚਾਹੇ 1000 ਫੁੱਟ ਦੀ ਹੈ। ਕੈਨੇਡਾ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਸਰਪਲਸ ਪੋਟੇਬਲ ਵਾਟਰ ਆ, ਸਾਫ਼ ਪਾਣੀ, ਦੁਨੀਆ ਦੇ ਸਭ ਤੋਂ ਵੱਡੇ ਜਿਹੜੇ ਮਤਲਬ ਪਾਣੀ ਦੇ ਸਰੋਤ ਆ ਉਹ ਕੈਨੇਡਾ ਦੇ ਵਿੱਚ ਪਏ ਆ। ਈਵਨ ਅਮੈਰੀਕਾ ਵੀ ਡਿਫੀਸ਼ੀਐਂਟ ਆ ਵਾਟਰ ਦੇ ਵਿੱਚ, ਅਮੈਰੀਕਾ ਦੀਆਂ 3 ਸਟੇਟਾਂ ਕੈਲੀਫੋਰਨੀਆ ਦੇ ਨਾਲ ਉਹ ਮਤਲਬ ਡੈਜ਼ਰਟ ਏਰੀਆ ਹੈਗੇ, ਉਹ ਤਾਂ ਕਿਉਂਕਿ ਬਹੁਤ ਢਿੱਲ। ਤੁਸੀਂ ਇਹ ਮੰਗ ਕਰ ਰਹੇ ਹੋ ਕੋਈ ਸਖਤ ਕਾਨੂੰਨ ਹੋਣਾ ਚਾਹੀਦਾ ਇਹਨਾਂ ਤੇ? ਬਹੁਤ ਸਖਤ ਕਾਨੂੰਨ ਹੋਣਾ ਚਾਹੀਦਾ ਔਰ ਲੋਕਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ, ਲੋਕਾਂ ਨੂੰ ਸਮਝਾਉਣਾ ਚਾਹੀਦਾ ਕਿ ਪਾਣੀ ਦੀ ਕੀ ਇੰਪੋਰਟੈਂਸ ਹੈ, ਕੀ ਸਿਗਨੀਫਿਕੈਂਸ ਹੈ, ਕਿਸ ਤਰੀਕੇ ਨਾਲ ਤੁਸੀਂ ਪਾਣੀ ਨੂੰ ਪ੍ਰਿਜ਼ਰਵ ਕਰਕੇ ਉਸ ਨੂੰ ਤੁਸੀਂ ਦੁਬਾਰਾ ਉਸ ਸੀਪੇਜ ਦੇ ਰਾਹੀਂ ਤੁਸੀਂ ਵਾਪਸ, ਸਾਡੇ ਦਾ ਸਰੋਵਰ, ਸਾਡੇ ਛੱਪੜ, ਸਾਡੀਆਂ ਜਿਹੜੀਆਂ ਵਾਟਰ ਬੋਡੀਜ਼ ਆ ਸਾਰੀਆਂ ਮਤਲਬ ਉਹਦੇ ਐਗਰੀਕਲਚਰ ਦੇ ਅੰਡਰ ਲੈ ਆਉਂਦੀਆਂ। ਠੀਕ ਹੈ ਸਰ, ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਡਾਕਟਰ ਗਰਗ, ਸਟੇਟ ਦੀ ਆਪਦੀ ਰਿਪੋਰਟ ਹੈਗੀ, ਉਹ ਕਹਿੰਦੀ ਹੈ ਕਿ ਸਿਰਫ 22 ਬਲੋਕ ਆ ਜਿਹੜੇ ਉਹ ਸੇਫ ਕੈਟਾਗਰੀ ਵਿੱਚ ਹੈ, ਅਤੇ 138 ਬਲੋਕਸ ਦੇ ਵਿੱਚੋਂ 109 ਬਲੋਕ ਆ ਜਿਹੜੇ ਉਹ ਤਕਰੀਬਨ ਹੈ ਉਹਨਾਂ ਦਾ ਖਾਤਮਾ ਹੋ ਚੁੱਕਿਆ ਹੈਗਾ, ਉਹਦੇ 'ਤੇ ਸੋਮੇ ਅਸੀਂ ਮੁਕਾ ਚੁੱਕੇ ਹੈਗੇ ਹਾਂ। ਇਹਦੇ ਲਈ ਸਿਰਫ ਇੱਕ ਸਿਆਸੀ ਸਿਸਟਮ ਜ਼ਿੰਮੇਵਾਰ ਹੈ ਜਾਂ ਸਮਾਜ ਦੀ ਵੀ ਜ਼ਿੰਮੇਵਾਰੀ ਬਣਦੀ ਹੈ? ਦੇਖੋ, ਇਹਦੇ ਵਿੱਚ ਜਿਹੜਾ ਹੈਗਾ, ਜਿਹੜੇ ਅਸੀਂ ਕਹਿੰਦੇ 109 ਬਲੋਕ ਕ੍ਰਿਟੀਕਲ ਨੇ ਅਤੇ ਹਾਈਪਰ ਕ੍ਰਿਟੀਕਲ ਨੇ, ਉਹਦਾ ਮਤਲਬ ਇਹ ਹੈ ਵੀ ਜਿੰਨਾ ਪਾਣੀ ਅਸੀਂ ਕੱਢਦੇ ਹਾਂ ਉਦੋਂ ਜ਼ਿਆਦਾ, ਉਦੋਂ ਘੱਟ ਪਾਣੀ ਉਹਦੇ 'ਚ ਵਾਪਸ ਜਾ ਰਿਹਾ, ਯਾਨੀ ਕਿ ਸਾਡਾ ਖਜ਼ਾਨਾ ਘੱਟ ਰਿਹਾ ਅਤੇ ਪਾਣੀ ਉਹਨੂੰ ਡਾਰਕ ਜ਼ੋਨ 'ਚ ਜਾਈ ਜਾ ਰਿਹਾ, ਉਹਨੂੰ ਕਾਲਾ ਮਤਲਬ ਏਰੀਆ ਗਰਦਾਨ ਰਹੇ ਨੇ ਇਹ। ਅਤੇ ਇਹਦੇ ਵਿੱਚ ਜਿਹੜੀ ਸਿਆਸਤ ਦੀ ਗੱਲ ਹੈ ਇਹ ਜ਼ਿਆਦਾ ਜ਼ਿੰਮੇਵਾਰ ਹੈ, ਮੈਂ ਕਿਉਂ ਕਹਿਣਾ, ਸਮਾਜ ਜਿਹੜਾ, ਸਮਾਜ ਨੇ ਤਾਂ ਪੁਰਾਣੇ ਜ਼ਮਾਨੇ ਤੋਂ ਪਾਣੀ ਦੀ ਪੂਜਾ ਕਰੀ ਹੈ, ਪਾਣੀ ਬਚਾਇਆ, ਖੂਹ ਦੀ ਪੂਜਾ ਕਰਦੇ ਸੀ, ਟੋਭੇ ਦੀ ਪੂਜਾ ਕਰਦੇ ਸੀ, ਅਤੇ ਬਾਰਿਸ਼ ਦਾ ਪਾਣੀ ਟੋਭਿਆਂ 'ਚ ਇਕੱਠਾ ਹੁੰਦਾ ਸੀ, ਉਸੇ ਪਾਣੀ ਨੂੰ ਮੁੜ ਮੁੜ ਵਰਤਦੇ ਸੀ, ਘਰਾਂ ਦੇ ਵਿੱਚ ਵੀ ਖੇਤ ਦੇ ਵਿੱਚ ਪਾਣੀ ਇਕੱਠਾ ਹੁੰਦਾ ਸੀ, ਉਹਨੂੰ ਚੱਕ ਕੇ ਸਬਜ਼ੀਆਂ 'ਚ ਪਿਲਾ ਦੇਣਾ, ਵਿਹੜੇ ਦੇ ਵਿੱਚ ਖੰਡਾ ਦੇਣਾ, ਇਹ ਆਮ ਤੌਰ 'ਤੇ ਉਸ ਪਾਣੀ ਦੀ ਰੀਯੂਜ਼ ਕਰਦੇ ਸੀ। ਪਰ ਇੱਕ ਸਟੇਜ ਆਈ ਜਿੱਦੋਂ ਜਿੱਦੋਂ ਸਿਆਸੀ ਤੌਰ 'ਤੇ ਹੋਇਆ ਇਹ ਅਰਬਨਾਈਜੇਸ਼ਨ ਦਾ, ਜਿਹੜਾ ਸਾਡਾ ਸਿਆਸੀ ਵਿਕਾਸ ਦਾ ਮਾਡਲ, ਜਿਹੜਾ ਵਿਕਾਸ ਦਾ ਮਾਡਲ ਸਾਡਾ ਖਪਤਵਾਦ ਦਾ ਮਾਡਲ ਬਣ ਗਿਆ, ਉਹ ਖਪਤਵਾਦ ਦੇ ਮਾਡਲ ਦੇ ਵਿੱਚ ਹਰ ਚੀਜ਼ ਨੂੰ ਇੱਕ ਬਾਜ਼ਾਰ ਦੀ ਵਸਤੂ ਬਣਾ ਦਿੱਤਾ ਗਿਆ ਅਤੇ ਉਹ 'ਚ ਪਾਣੀ ਵੀ ਬਾਜ਼ਾਰ ਦੀ ਵਸਤੂ ਬਣ ਗਿਆ। ਹੁਣ ਜਦ ਪਾਣੀ ਬਾਜ਼ਾਰ ਦੀ ਵਸਤੂ ਬਣ ਗਿਆ ਤਾਂ ਪਾਣੀ ਬਾਜ਼ਾਰ 'ਚ ਵਿਕੂਗਾ ਕਿਵੇਂ? ਵਿਕੂਗਾ ਇਹ ਕਿ ਲੋਕਾਂ ਨੂੰ ਪਾਣੀ ਦੀ ਕਿੱਲਤ ਹੋਵੇ, ਦੂਜਾ ਦੱਸਿਆ ਵੀ ਪਾਣੀ ਤੁਹਾਡਾ ਬਹੁਤ ਖਰਾਬ ਹੈ, ਇਹਨੂੰ ਪੀ ਨਾ ਲਿਓ, ਇਹਦੇ ਨਾਲ ਆਹ ਨਾ ਕਰ ਲਿਓ, ਤਾਂ ਹੀ ਵਿਕੂਗਾ। ਆ ਬੋਤਲਾਂ 'ਚ ਵਿਕਦਾ ਹੀ ਆ, ਹੁਣ ਆ ਮਾਲ 'ਚ ਜਾਓ 70 ਰੁਪਏ 'ਚ 60 ਰੁਪਏ 'ਚ ਬੋਤਲ ਵਿਕਦੀ ਹੈ, ਜਿੱਥੇ ਦੁੱਧ ਤਾਂ 25 ਰੁਪਏ ਦਾ ਲੀਟਰ ਹੈ ਅਤੇ ਪਾਣੀ ਦੀ ਬੋਤਲ ਜਿਹੜੀ ਹੈ ਉਹ 60 ਰੁਪਏ ਦੀ, ਉਹ ਮੁਲਕ ਨੇ ਕਿੱਥੇ ਬਚਣਾ? ਹੁਣ ਪੰਜਾਬ ਦੀ ਗੱਲ ਜੀ ਮੈਂ ਕਹਾਂ, ਪੰਜਾਬ 'ਚ ਜਿਹੜਾ ਮੈਂ ਕਿਉਂ ਕਹਿਣਾ ਵੀ ਸਮਾਜ, ਸਮਾਜ ਕੀ ਕਰ ਸਕਦਾ? ਸਮਾਜ ਨੂੰ ਕੋਈ ਦਰਿਆ ਤਾਂ ਤੋੜੇ ਨਹੀਂ, ਸਮਾਜ ਨੇ ਕੋਈ ਸਰਹੰਦ ਕਨਾਲ ਤਾਂ ਖਤਮ ਨਹੀਂ ਕਰਤੀ, ਸਮਾਜ ਨੇ ਕੋਈ ਵਿਸਤ ਦੁਆਬ ਤਾਂ ਖਤਮ ਨਹੀਂ ਕਰਤੀ, ਸਮਾਜ ਨੇ ਕੋਈ ਅਪਰਵਾਰੀ ਦੁਆਬ ਤਾਂ ਖਰਾਬ ਨਹੀਂ ਕਰਤੀ, ਸਮਾਜ ਨੇ ਤਾਂ ਬਲਕਿ ਥਾਂ ਥਾਂ ਦੇ ਉੱਤੇ ਪਹਿਲਾਂ ਕਹਿ ਲਓ ਤੁਸੀਂ ਵੀ ਘਰਾਟ ਲਾਏ ਹੋਏ ਸੀ, ਰੋਟੀ ਦੇ ਪੁਲਾਂ 'ਤੇ ਘਰਾਟ ਸੀਗੇ, ਬੱਬਨਪੁਰ ਦੇ ਪੁਲਾਂ 'ਤੇ ਘਰਾਟ ਸੀਗੇ, ਸੂਲਡਰ ਦੇ ਘਰਾਟ ਸੀਗੇ, ਥਾਂ ਥਾਂ ਦੇ ਉੱਤੇ ਘਰਾਟ ਲਾਏ ਹੋਏ ਸੀ, ਪਾਣੀ ਦੀ ਜਿਹੜੀ ਐਨਰਜੀ ਸੀ ਉਸ ਨੂੰ ਯੂਜ਼ ਕਰਦੇ ਸੀ, ਤੇਲ ਕੱਢਣ ਵਾਸਤੇ ਵੀ, ਆਟਾ ਪੀਣ ਵਾਸਤੇ ਵੀ, ਚਾਰੇ ਵਾਸਤੇ ਵੀ, ਬਹੁਤ ਚੀਜ਼ਾਂ ਵਾਸਤੇ ਉਹ ਵਰਤਦੇ ਸੀ, ਬਿਜਲੀਆਂ ਵੀ ਲੱਗੀਆਂ ਹੋਈਆਂ, ਪੀੜ੍ਹੀ ਨੂੰ ਪਤਾ ਨਹੀਂ ਘਰਾਟ, ਅੱਜ ਦੀ ਪੀੜ੍ਹੀ ਨੂੰ ਨਾ ਘਰਾਟਾਂ ਦਾ ਪਤਾ ਨਹੀਂ, ਇਹਨਾਂ ਨੇ ਨਵੀਂ ਟੈਕਨੋਲੋਜੀ ਲਿਆ ਕੇ, ਲੋੜ ਹੁੰਦੀ ਹੈ ਟੈਕਨੋਲੋਜੀ ਦੀ ਆਉਣ ਦੀ, ਟੈਕਨੋਲੋਜੀ ਨਾਲ ਅਸੀਂ ਕੀ ਕਰਨਾ ਹੁੰਦਾ? ਜਿਹੜਾ ਮੈਂ ਕਹਿਣਾ ਕਿਉਂ ਸਿਆਸਤ ਦਾ ਇਹ ਹੈ, ਜਿਹੜੀ ਟੈਕਨੋਲੋਜੀ ਅਸੀਂ ਲਿਆਉਂਦੇ ਹਾਂ ਉਹਦਾ ਇਹ ਮਤਲਬ ਹੁੰਦਾ ਹੈ ਕਿ ਜੋ ਕੁਛ ਸਾਡੇ ਕੋਲ ਪਹਿਲਾਂ ਉਹ ਤੋਂ ਬਿਹਤਰ ਕਰ ਦਈਏ ਉਸ ਖੇਤਰ ਦੇ ਵਿੱਚ, ਜੇ ਉਦੋਂ ਪਹਿਲਾਂ ਤੋਂ ਮਾੜਾ ਹੋ ਜੇ ਫਿਰ ਉਹ ਠੀਕ ਨਹੀਂ ਰਹਿੰਦਾ। ਸੋ ਸਾਡੀ ਸਿਆਸਤ ਨੇ ਜਿਹੜੇ ਫੈਸਲੇ ਕਰੇ, ਜਦ ਇਹ ਗ੍ਰੀਨ ਰੈਵੋਲਿਊਸ਼ਨ ਆਇਆ ਬੇਸਿਕ, ਜੇ ਪੰਜਾਬ ਦੀ ਮੈਂ ਗੱਲ ਕਰਾਂ, ਵੈਸੇ ਦੁਨੀਆਂ 'ਚ ਕ੍ਰਾਈਸਿਸ ਹੈ, ਅਗਲੀ ਵਰਲਡ ਵਾਰ ਦੁਨੀਆਂ ਦੇ ਵਿੱਚ ਇਹ ਹੋ ਰਿਹਾ ਵੀ ਪਾਣੀ 'ਤੇ ਲੱਗਣੀ ਹੈ ਅਤੇ ਪਾਣੀ ਦਾ ਕ੍ਰਾਈਸਿਸ ਸਾਰੀ ਦੁਨੀਆਂ ਚੱਲ ਰਿਹਾ, ਗਲੋਬਲ ਵਾਰਮਿੰਗ ਕਰਕੇ ਚੱਲ ਰਹੀ ਆ, ਪੰਜਾਬ ਦੇ ਉੱਤੇ ਜਲੰਧਰ TV ਦੇ ਉੱਤੇ, ਉਹਦੇ ਉੱਤੇ ਰੇਡੀਓ 'ਤੇ ਹਰ ਸੰਡੇ ਨਾਟਕ ਆਉਂਦੇ ਨੇ ਜਿਹ 'ਚ ਪਾਣੀ ਦੇ ਕ੍ਰਾਈਸਿਸ ਦੀ ਗੱਲ ਹੁੰਦੀ ਹੈ, 10 ਤੋਂ 10:30। ਸੋ ਪਾਣੀ ਦਾ ਕ੍ਰਾਈਸਿਸ ਤੋਂ ਪਰ ਪੰਜਾਬ ਦੇ ਵਿੱਚ ਸਿਆਸਤ ਨੇ ਪਾਣੀ ਨੂੰ ਗੰਦਲਾ ਵੀ ਕਰਿਆ,
ਪਾਣੀ ਨੂੰ ਘਟਾਇਆ ਵੀ ਹੈ ਤੇ ਅੰਡਰਗਰਾਊਂਡ ਵਾਟਰ ਨੂੰ ਵੀ ਘਟਾਇਆ ਤੇ ਰੀਚਾਰਜਿੰਗ ਵੀ ਬੰਦ ਕਰੀਏ। ਸਿਆਸੀ ਫੈਸਲਾ ਕਰਕੇ ਹੋਇਆ, ਇਹ ਕਦੇ ਵਿਅਕਤੀ ਦੇ ਫੈਸਲਿਆਂ ਨਾਲ ਨਹੀਂ। ਇੱਕ ਛੋਟਾ ਜਿਹਾ ਵਕਫਾ ਲਵਾਂਗੇ, ਵਕਤ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿ ਅਸੀਂ ਇਸ ਸੰਜੀਦਾ ਚਰਚਾ ਨੂੰ ਹੋਰ ਸੰਜੀਦਾ ਜ਼ਰੂਰ ਬਣਾਈਏ, ਕਿਉਂਕਿ ਸਾਨੂੰ ਸਮਝਣ ਜ਼ਰੂਰਤ ਹੈਗੀ ਹੈ ਕਿ ਪੰਜ ਪਾਣੀ ਦੀ ਧਰਤੀ ਜਿਹਨੂੰ ਪੰਜਾਬ ਕਿਹਾ ਜਾਂਦਾ ਹੈਗਾ, ਉਸ ਦੇ ਵਿੱਚੋਂ ਇਹ ਆਪ ਸ਼ਬਦ ਹੈ ਜਿਹੜਾ ਮਨਫੀ ਕਿਉਂ ਹੋ ਰਿਹਾ, ਬੰਜਰ ਕਿਉਂ ਹੋ ਰਹੀ ਹੈ ਸਾਡੀ ਧਰਤੀ। ਜਦੋਂ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਅਸੀਂ ਗੱਲ ਕਰਦੇ ਹਾਂ, 550ਵਾਂ ਪ੍ਰਕਾਸ਼ ਪੁਰਬ ਅਸੀਂ ਮਨਾਉਣਾ ਹੈਗਾ, ਅਤੇ ਉਸ ਫਲਸਫੇ ਨੇ ਤਾਂ ਬਹੁਤ ਵਰ੍ਹੇ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ ਅਤੇ ਉਸ ਫਲਸਫੇ 'ਤੇ ਅਸੀਂ ਕਿੰਨਾ ਕੰਮ ਕੀਤਾ ਹੈਗਾ, ਜੇ ਸਿਆਸਤ ਜ਼ਿੰਮੇਵਾਰ ਹੈਗੀ ਅਤੇ ਉਸ ਸਿਆਸਤ ਦਾ ਹਿਸਾਬ ਕੌਣ ਕਰੇਗਾ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪਾਣੀਆਂ ਦੇ ਸੰਕਟ ਦੇ ਹੱਲ ਲਈ ਪੰਜਾਬ ਵਿੱਚ ਕਿਹੜੀ ਨੀਤੀ ਲੋੜ ਹੈਗੀ ਹੈ? ਪ੍ਰਸਮਜੀਤ ਸਿੰਘ, ਤੁਸੀਂ ਪੋਲੀਟੀਕਲ ਐਨਲਿਸਟ ਹੋ। ਪ੍ਰਸਮਜੀਤ ਸਿੰਘ, ਜਿਹੜਾ ਇੱਕ ਸਵਾਲ ਆਇਆ ਹੈ ਪਾਣੀਆਂ ਦੇ ਸੰਕਟ ਦਾ, ਸਾਡੇ ਸਾਰਿਆਂ ਦੇ ਅੱਗੇ ਬਹੁਤ ਵੱਡਾ ਸਵਾਲ ਹੈ ਇਹ। ਜੇ ਅਸੀਂ ਦੱਖਣੀ ਅਫਰੀਕਾ ਦੇ ਕੈਪਟਾਊਨ ਦੀ ਗੱਲ ਕਰੀਏ, ਡੇ ਜ਼ੀਰੋ ਵੱਲ ਅਸੀਂ ਵੱਧਦੇ ਜਾ ਰਹੇ ਹੈਗੇ ਹਾਂ। ਸਵਾਲ ਇਹ ਹੈਗਾ ਕਿ ਸਾਨੂੰ ਹੁਣ ਪਾਣੀ ਆ ਜਿਹੜਾ ਉਹ ਰਾਸ਼ਨ ਵਾਂਗੂ ਮਿਲਿਆ ਕਰੂਗਾ? ਨਹੀਂ, ਦੇਖੋ ਅਜੇ ਵੀ ਕੋਈ ਕਮੀ ਨਹੀਂ ਹੈਗੀ, ਜੇ ਅਸੀਂ ਧਿਆਨ ਨਾ ਜੇ ਅਸੀਂ ਸੰਭਲ ਜਾਈਏ ਕੋਈ ਏਡੀ ਵੈਸੇ ਇਹ ਤਾਂ ਅਲਾਰਮਿੰਗ ਸਿਚੁਏਸ਼ਨ ਹੈ, ਪਰ ਜਦੋਂ ਕਈ ਵਾਰੀ ਕੋਈ ਐਕਸਟਰਾਆਰਡਨਰੀ ਅਲਾਰਮ ਦਾ ਅਚਾਨਕ ਧੁਨੀ ਵੱਜਦੀ ਹੈ ਤਾਂ ਅਸੀਂ ਵੀ ਉਹਦੇ 'ਤੇ ਸ਼ੌਕਡ ਹੁੰਦੇ, ਕੋਈ ਇਹਦੇ ਪਿੱਛੇ ਕੋਈ ਹੋਰ ਬਿਜ਼ਨਸ ਦੇ ਇੰਟਰਸਟ ਤਾਂ ਨਹੀਂ। ਹੁਣ ਇਹ ਡੀਸੈਲੀਨੇਸ਼ਨ ਦੀ ਟੈਕਨੋਲੋਜੀ ਕਿੱਥੋਂ ਆਊਗੀ, ਕਿੰਨੀ ਲਾਉਣੀ ਆ, ਇਹ ਜੀ ਸਾਢੇ ਸੱਤ ਹਜ਼ਾਰ ਕਿਲੋਮੀਟਰ ਤੋਂ ਉੱਪਰ ਸਾਡਾ ਕੋਸਟਲ ਏਰੀਆ, ਅਸਾਂ ਸਮੁੰਦਰ ਦਾ ਪਾਣੀ ਸਾਫ਼ ਕਰਾਂਗੇ, ਉਹ ਬਹੁਤ ਮਹਿੰਗਾ ਆ। ਇਹ ਕਿਤੇ ਹੋਰ ਕਈ ਕਿਸਮ ਨਵਾਂ ਰਫਾਲ ਅਤੇ ਨਵੀਂ ਬੋਫਰ ਕੋਈ ਨਵੀਂ ਨਹੀਂ ਚੀਜ਼ ਨਿਕਲ ਆਉਂਦੀ ਆ ਇਹਦੇ 'ਚੋਂ, ਮੈਨੂੰ ਇਸ ਗੱਲ 'ਤੇ ਥੋੜ੍ਹੀ ਸਾਰੀਆਂ ਰਿਪੋਰਟਸ 'ਤੇ ਆਪਾਂ ਖਰਚੇ ਨਾ ਜਿਤਾ ਸਕਦੇ। ਬਿਲਕੁਲ, ਰਿਪੋਰਟ ਇੱਕ ਹੋਵੇ ਤਾਂ ਆਪਾਂ ਖਰਚਾ ਜਿਤਾਈਏ। ਰਿਪੋਰਟਸ ਆ ਕਈ, WHO ਦੀ ਰਿਪੋਰਟ ਆ, UN ਦੀ ਰਿਪੋਰਟ ਆ, ਨੀਤੀ ਆਯੋਗ ਦੀ ਰਿਪੋਰਟ ਹੈਗੀ ਆ, ਵਾਟਰ ਏਡ ਦੀ ਰਿਪੋਰਟ ਹੈਗੀ। ਕਮੀ ਦੀ ਰਿਪੋਰਟ ਗਲਤ ਨਹੀਂ ਮੈਂ ਕਹਿ ਰਿਹਾ, ਉਹਨੂੰ ਕਿਵੇਂ ਦੂਰ ਕਰਨਾ ਉਹਦੀ ਗੱਲ ਕਹਿ ਰਿਹਾ। ਦੇਖੋ ਕੁਦਰਤ ਨੇ ਜੋ ਵੀ ਸਾਨੂੰ KP ਸਿੰਘ ਦਿੱਤਾ, ਜੇ ਉਹਨੂੰ ਅਸੀਂ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਵਰਤਾਂਗੇ, ਉਹ ਰੇਤਾ ਬਜਰੀ ਹੈ, ਉਹ ਜ਼ਮੀਨ ਆ, ਉਹ ਪਾਣੀ ਆ, ਉਹ ਹਵਾ ਆ, ਉਹ ਜੰਗਲ ਹੈ। ਜੇ ਤੁਸੀਂ ਲੋੜਾਂ ਪੂਰੀਆਂ ਕਰਨ ਲਈ ਵਰਤੋਗੇ, ਕੋਈ ਕਮੀ ਨਹੀਂ ਹੈ, ਕੁਦਰਤ ਉਹਨਾਂ ਹੋਰ ਪੈਦਾ ਕਰ ਦਿੰਦੀ ਹੈ। ਪਰ ਜੇ ਤੁਸੀਂ ਉਹਨੂੰ ਨਫੇ ਕਮਾਉਣ ਲਈ, ਪੈਸੇ ਕਮਾਉਣ ਲਈ, ਆਪਣੇ ਆਪ ਨੂੰ ਧਨ ਕਮਾ ਕੇ ਬਿਲੀਨੀਅਰ ਬਣਨ ਲਈ ਕਰੋਗੇ, ਤਾਂ ਫਿਰ ਉਹ ਬੂਮਰੈਂਗ ਕਰਦੀ ਹੈ। ਇਹੀ ਸਾਡੇ ਪੰਜਾਬ ਨਾਲ ਹੋਇਆ, ਇੱਕ ਬੜਾ ਇਕੋਸਿਸਟਮ ਤਕੜਾ ਸੀਗਾ, ਹਰ ਪਿੰਡ ਦੀ ਜਿਹੜੀ ਕਾਮਨ ਲੈਂਡ ਸੀ, ਉੱਥੇ ਡੰਗਰ ਚਰਨ ਲਈ ਵੀ ਜਗ੍ਹਾ ਹੁੰਦੀ ਸੀਗੀ, ਹੋਰ ਖੇਡਣ ਮੱਲਣ ਲਈ ਵੀ ਨਿਆਣਿਆਂ ਦੀ ਜਗ੍ਹਾ ਹੁੰਦੀ ਸੀਗੀ, ਸਕੂਲ ਖੋਲ੍ਹਣ ਲਈ ਜਗ੍ਹਾ ਹੁੰਦੀ ਸੀਗੀ, ਔਰ ਛੱਪੜ ਹੁੰਦਾ ਸੀਗਾ, ਉਹ ਇੱਕ ਬੜਾ ਤਕੜਾ ਇਕੋਸਿਸਟਮ ਸੀਗਾ। ਉਹ ਜਿਹੜੇ ਧਨੀ ਬੰਦੇ ਸੀਗੇ, ਜਿਹੜੇ ਖਾਂਦੇ ਪੀਂਦੇ ਬੰਦੇ ਸੀ, ਉਹ ਸਾਰੇ ਪੂਰ ਪੂਰ ਕੇ ਅਤੇ ਉਹ ਸਾਰੇ ਦਾ, ਕਿਉਂਕਿ ਉਹਦਾ ਪੁਰਾਣਾ ਇਸਤੇਮਾਲ ਰਿਹਾ ਨਹੀਂ, ਉਹਦੇ 'ਚੋਂ ਚਿੱਕੜ ਕੱਢਣ। ਜਿਹੜੇ ਸਿਸਟਮ ਤੁਸੀਂ ਗੱਲ ਕਰਦੇ ਪਏ ਹੋ ਪ੍ਰਸਮਨਜੀਤ ਸਿੰਘ, ਗ੍ਰਾਮ ਸਭਾ ਦੇ ਨਾਲ ਉਹ ਸਿਸਟਮ ਬਚਾਇਆ ਜਾ ਸਕਦਾ ਕਿ ਨਹੀਂ? ਬਚਾਇਆ ਜਾ ਸਕਦਾ, ਪਰ ਗ੍ਰਾਮ ਸਭਾ ਤੱਕ ਵੀ ਤੇ ਰਾਜਨੀਤਿਕ ਪਾਰਟੀਆਂ ਪਹੁੰਚੀਆਂ ਹੋਈਆਂ, ਉੱਥੇ ਧੱਕੇ ਨਾਲ ਤੇ ਆਪਣੇ ਸਰਪੰਚ ਲਾਉਂਦੀਆਂ, ਇਸ ਕਰਕੇ ਉਹਨੂੰ ਕਿੱਥੇ ਕੰਮ ਕਰਨੇ ਦੇ? 40 ਜਿਹੜੀਆਂ ਗ੍ਰਾਮ ਸਭਾਵਾਂ ਜਿਹੜੀਆਂ ਉੱਥੇ ਗ੍ਰਾਮ ਸਭਾ ਦੀ ਜਿਹੜੀ ਮੀਟਿੰਗ ਹੋਣੀ ਹੁੰਦੀ ਹੈ, 40 ਕਾਗਜ਼ਾਂ 'ਚ ਦਿਖਾ ਕੇ ਆਪਣਾ ਕੰਮ ਕਰ ਰਹੇ, ਇਸ ਕਰਕੇ ਕਿਸੇ ਵੀ ਸਿਸਟਮ ਨੂੰ ਉਹਨੂੰ ਆਪਣੇ ਹੱਥ 'ਚ ਇੰਨਾ ਕਰ ਲਿਆ ਕਿ ਉਹਨੂੰ ਚੱਲਣ ਨਹੀਂ ਦਿੱਤਾ ਜਾ ਰਿਹਾ। ਥੇੜੀ ਸਾਹਿਬ, ਮੈਨੂੰ ਬੜਾ ਖੁਦ ਨੂੰ ਵੀ ਦੁੱਖ ਲੱਗਦਾ ਜਦੋਂ ਮੈਂ ਤੁਹਾਨੂੰ ਸਵਾਲ ਕਰਦਾ ਇਹੋ ਜਿਹੇ, ਜਦੋਂ ਇੱਕ ਸਵਾਲ ਤੈਰਨ ਲੱਗ ਪਵੇ ਸਾਡੇ ਸਮਾਜ ਦੇ ਵਿੱਚ ਕਿ ਜੇ ਪ੍ਰਦੂਸ਼ਣ ਹੁੰਦਾ ਤਾਂ ਉਹਦੇ ਲਈ ਕਿਸਾਨ ਜ਼ਿੰਮੇਵਾਰ, ਜੇ ਪਾਣੀ ਘਟਦਾ ਉਹਦੇ ਲਈ ਕਿਸਾਨ ਜ਼ਿੰਮੇਵਾਰ। ਥੇੜੀ ਸਾਹਿਬ, ਮੈਨੂੰ ਉਹ ਸਿਸਟਮ ਸਮਝਾ ਦਿਉ ਜਿਹੜਾ ਸਿਸਟਮ ਤੁਹਾਨੂੰ ਜ਼ਿੰਮੇਵਾਰ ਠਹਿਰਾਉਂਦਾ, ਅਤੇ ਉਸ ਸਿਸਟਮ ਬਾਰੇ ਤੁਸੀਂ ਕਿਉਂ ਕੀ ਕਹੋਗੇ ਜਦੋਂ ਕਿਸਾਨ ਇਹ ਗੱਲ ਕਹਿੰਦਾ ਹੈਗਾ ਕਿ ਸਾਨੂੰ ਸਰਕਾਰੀ ਨੀਤੀਆਂ ਨੇ ਝੰਬਿਆ ਹੈਗਾ, ਅਸੀਂ ਜ਼ਿੰਮੇਵਾਰ ਨਹੀਂ ਹੈਗੇ? ਥੇੜੀ ਸਾਹਿਬ, ਇਹ ਤਾਂ ਜੀ ਗੱਲ ਸਾਫ ਇਹ ਹੈਗੀ ਹੈ ਬਈ ਪੰਜਾਬ ਹੈ ਜਿਹੜਾ, ਇਹ ਝੋਨੇ ਦੀ ਧਰਤੀ ਨਹੀਂ ਸੀ ਹੈਗੀ, ਇੱਥੋਂ ਝੋਨਾ ਲਾਉਣਾ ਸ਼ੁਰੂ ਕਿਹਨੇ ਕੀਤਾ? ਜਦੋਂ ਹਿੰਦੁਸਤਾਨ ਭੁੱਖਾ ਮਰਦਾ ਤਾ, ਦਾਣੇ ਲਾਲ ਕਣਕ ਜਿਹੜੀ ਨੂੰ ਪਸ਼ੂ ਵੀ ਖਾਂਦੇ ਨਹੀਂ, ਅਮਰੀਕਾ ਅਤੇ PL 400 ਸਮਝੌਤੇ ਦੇ ਅਧੀਨ ਲਿਆ ਕੇ ਇੱਥੇ ਲੋਕਾਂ ਨੂੰ ਖੜਾਈ ਗਈ, ਤਾਂ ਹਿੰਦੁਸਤਾਨ ਦੀ ਸਰਕਾਰ ਨੇ ਝੋਨੇ ਦੇ ਨਵੇਂ ਤੋਂ ਨਵੇਂ ਬੀਜ ਲਿਆ ਕੇ ਆਪਾਂ ਨੂੰ ਦਿੱਤੇ, ਝੋਨਾ ਲਾਉਣਾ ਸ਼ੁਰੂ ਕਰਿਆ। ਮੇਰੇ ਯਾਦ ਆ ਉਹ ਗੱਲਾਂ ਜਦ ਮੈਂ ਅਜੇ ਪੜ੍ਹ ਕੇ ਖੇਤੀ ਸ਼ੁਰੂ ਕੀਤੀ ਸੀ ਕਰਨੀ, ਉਹ ਬੋਲਦੇ ਸੀ ਕਿ ਝੋਨਾ ਤੁਸੀਂ ਸਾਉਣ ਦੇ ਅਖੀਰ ਵਿੱਚ ਲਾ ਦਿਉ ਤਾਂ ਵੀ ਝੋਨਾ ਹੋ ਜੂਗਾ, ਜੇ ਲੋਹੜੀ ਨੂੰ ਕਣਕ ਬੀਜ ਦਿਉ ਤਾਂ ਵੀ ਕਣਕ ਹੋ ਜੂਗੀ। ਉਹਦਾ ਕਾਰਨ ਕਿਹਾ ਸੀ ਕਿ ਹਿੰਦੁਸਤਾਨ ਭੁੱਖਾ ਮਰਦਾ ਹੈ। ਪੰਜਾਬ ਦੀ ਕਿਸਾਨੀ ਨੇ ਇਹੀ ਗਲਤੀ ਕੀਤੀ ਕਿ ਸਰਕਾਰ ਦੇ ਕਹੇ 'ਤੇ ਆਪਣੀਆਂ ਫਸਲਾਂ ਬਦਲ ਕੇ ਝੋਨੇ ਔਰ ਕਣਕ ਦੇ ਉੱਤੇ ਆ ਗਿਆ, ਅਤੇ ਝੋਨਾ ਪੈਸੇ ਵੀ ਥੋੜ੍ਹੇ ਜਿਹੇ ਜ਼ਿਆਦਾ ਦੇਣੇ ਸ਼ੁਰੂ ਕਰ ਦਿੱਤੇ, ਕਿਉਂਕਿ ਮਾਰਕੀਟ ਹੋਰ ਫਸਲ ਦੀ ਹੈ ਹੀ ਉਹ ਨਹੀਂ। ਸਬਜ਼ੀ ਲਾ ਲਈਏ ਉਹ ਸਿੱਟਣੀ ਪੈਂਦੀ ਹੈ, ਗੰਨਾ ਬੀਜ ਲਈਏ 3-3 ਸਾਲ ਪੈਸੇ ਨਹੀਂ ਮਿਲਦੇ, ਜੇ ਸਰ੍ਹੋਂ ਬੀਜ ਲਈਏ
ਉਹਦਾ ਸਰਕਾਰੀ ਰੇਟ ਕੁਛ ਹੋਰ ਹੈ 4300 ਆ ਅਤੇ ਵਿਕਦੀ 3500 ਨੂੰ ਹੈ। ਜੇ ਨਰਮਾ ਵੇਚ ਦਈਏ ਰੇਟ 5300 ਆ, ਵਿਕਦਾ 4500 ਨੂੰ ਹੈ। ਉਹ ਕਿਸਾਨ ਕਿੱਥੇ ਨੂੰ ਜਾਵੇ? ਕਿਸਾਨ ਨੇ ਇਹਦਾ ਜ਼ਿੰਮੇਵਾਰ ਨਹੀਂ ਹੈਗਾ, ਇਹਦੇ ਜ਼ਿੰਮੇਵਾਰ ਸਰਕਾਰ ਹੈ। ਅਤੇ ਦੂਜੀ ਗੱਲ, ਪ੍ਰੋਫੈਸਰ ਸਾਹਿਬ ਨੇ ਜਿਹੜੀ ਪਹਿਲਾਂ ਟੋਭਿਆਂ ਵਾਲੀ ਕੀਤੀ ਹੈ, ਮੇਰਾ ਆਪਣਾ ਪਰਿਵਾਰ ਬਹੁਤ ਲੰਬੇ ਟਾਈਮ ਤੋਂ ਪਿੰਡ ਦੀ ਸਰਪੰਚੀ ਕਰਦੇ ਹੈ। ਹੁੰਦਾ ਕੀ ਹੈ, ਟੋਭਿਆਂ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਜੇ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕਰਦੇ ਹੈ, ਜਿਹੜਾ ਕਮਲਾ ਸਰਪੰਚ ਹੈ, ਜਿਹੜਾ ਕਹੂਗਾ ਇਹਨੂੰ ਟੋਭੇ ਦੀ ਕਬਜ਼ੇ ਨੂੰ ਛਡਾਓ, ਉਹਦਾ ਬੈਗ ਉਹਦੇ ਗਲ ਵਿੱਚੇ ਪਾਇਆ ਰਹਿੰਦਾ, 5 ਸਾਲੇ ਲੱਗ ਜਾਂਦੇ ਹੈ। ਉੱਥੇ ਕੌਣ ਜ਼ਿੰਮੇਵਾਰ ਹੈ? ਉੱਥੇ ਵੀ ਸਰਕਾਰ ਜ਼ਿੰਮੇਵਾਰ ਹੈ। ਅਤੇ ਇਹਦੇ ਵਿੱਚ ਪੰਜਾਬ ਦੀ ਕਿਸਾਨੀ ਦਾ ਕੋਈ ਦੋਸ਼ ਨਹੀਂ। ਵੱਡੇ ਵੱਡੇ ਸ਼ਹਿਰ ਹੈ, ਚਮੜੇ ਦੀਆਂ ਰੰਗਾਂ ਸਾਹਿਬ, ਇੱਕ ਚੀਜ਼ ਜ਼ਰੂਰ ਕਲੀਅਰ ਕਰੋ, ਜਿਹੜਾ ਝੋਨਾ ਅਸੀਂ ਲਾਉਂਦੇ ਹੈਗੇ ਹਾਂ, ਝੋਨੇ ਦੀ ਵਜ੍ਹਾ ਕਰਕੇ ਪਾਣੀ ਦਾ ਪੱਧਰ ਡਿੱਗਿਆ ਪੰਜਾਬ ਦਾ? ਮੈਂ ਨਹੀਂ ਜੀ ਸਮਝਦਾ ਵੀ ਝੋਨੇ ਕਰਕੇ ਜ਼ਿੰਮੇਵਾਰ ਸਰਕਾਰੀ ਨੀਤੀ ਹੋ ਸਕਦੀ ਹੈ ਪਾਣੀ ਦਾ ਪੱਧਰ ਡਿੱਗਿਆ ਝੋਨੇ ਕਰਕੇ? ਮੈਂ ਉਸਦਾ ਵੀ ਜਵਾਬ ਦਿੰਦਾ ਤੁਹਾਨੂੰ। ਝੋਨੇ ਨੂੰ ਸਿਰਫ ਪੈਣ ਤੋਂ 70 ਦਿਨ ਪਾਣੀ ਲਾਇਆ ਜਾਂਦਾ, ਬਾਕੀ ਜਿਹੜੇ ਸਾਲ 3 ਮਹੀਨੇ 9 ਮਹੀਨੇ ਲੱਗ ਗਏ, 9.5 ਮਹੀਨੇ ਲੱਗ ਗਏ, ਉਹਨਾਂ ਮਹੀਨਿਆਂ ਦੇ ਵਿੱਚ ਤਾਂ ਕਿਸਾਨ ਸੋਚ ਕੇ ਮੋਟਰ ਚਲਾਉਂਦਾ। ਉਹ ਤਾਂ ਠੀਕ ਹੈ ਥੇੜੀ ਸਾਹਿਬ, ਪਰ ਇਹ ਝੋਨੇ ਦੇ ਲਈ ਅਸੀਂ ਕਿੰਨੇ ਲੀਟਰ ਪਾਣੀ ਵਰਤਦੇ ਹੈਗੇ ਬਾਕੀ ਫਸਲਾਂ ਦੇ ਮੁਕਾਬਲੇ? ਸਵਾਲ ਉੱਥੇ ਆ ਕੇ ਰੁਕਦਾ ਹੈਗਾ। 2000 ਤੋਂ 5000 ਲੀਟਰ ਪਾਣੀ ਇੱਕ ਕਿਲੋ ਧਾਨ ਪੈਦਾ ਕਰਨ ਲਈ ਖਰਚਾ। ਦੇਖੋ ਅਸੀਂ ਨਹੀਂ ਗਿਣਦੇ ਵੀ ਕਿੰਨੇ ਲੀਟਰ ਪਾਣੀ ਆ, ਨਾ ਕਿਸਾਨ ਇਹਨਾਂ ਹਿਸਾਬ ਵਿੱਚ ਪੈਂਦਾ, ਨਾ ਕਿਸਾਨ ਨੂੰ ਪਤਾ ਹੈ। ਪਰ ਜਿਹੜਾ ਅਸੀਂ ਝੋਨੇ ਨੂੰ ਪਾਣੀ ਲਾਉਂਦੇ ਹਾਂ, ਉਹ ਖੇਤਾਂ ਵਿੱਚ ਖੜਾ ਪਾਣੀ ਜਾਂ ਤਾਂ ਹਵਾ ਨਾਲ ਉੜ ਕੇ ਬਾਰਿਸ਼ ਮੁੜ ਕੇ ਹੋ ਜਾਂਦੀ ਹੈ, ਜਾਂ ਉਹਨੂੰ ਧਰਤੀ ਦੇ ਵਿੱਚ ਜੀਰ ਲੈਂਦੇ ਹਾਂ। ਇਹ ਕਹਿੰਦੇ ਆ ਪਾਣੀ ਧਰਤੀ ਦੇ ਵਿੱਚ ਆਪਾਂ ਰੀਚਾਰਜ ਕਰਾਓ, ਫਿਰ ਉਹ ਕਿਸਾਨ ਦਾ ਪਾਣੀ ਜਿਹੜਾ ਖੇਤਾਂ ਵਿੱਚ ਆਪਾਂ ਅੱਜ ਪਾਇਆ, ਤੀਜੇ ਦਿਨ ਸੁੱਕ ਜਾਂਦਾ, ਉਹ ਕਿੱਥੇ ਨੂੰ ਜਾਂਦਾ? ਉਹ ਰੀਚਾਰਜ ਨਹੀਂ ਹੁੰਦਾ, ਕਿਸਾਨ ਨੂੰ ਕਿਉਂ ਮੂਰਖ ਬਣਾਇਆ ਜਾਂਦਾ? ਠੀਕ ਹੈ ਥੇੜੀ ਸਾਹਿਬ, ਨਹੀਂ ਮੈਂ ਥੋੜ੍ਹਾ ਜਿਹਾ ਐਗਰੀਕਲਚਰ ਦੇ ਤੌਰ 'ਤੇ ਨਿੱਕੀ ਜਿਹੀ ਗੱਲ ਜ਼ਰੂਰ ਕਹਿਣੀ ਚਾਹੁੰਦਾ। ਜਦੋਂ ਤੁਸੀਂ ਪਡਲ ਕਰਦੇ ਆ, ਉਹਦਾ ਮਤਲਬ ਹੁੰਦਾ ਕਿ ਜਿਹੜੀ ਜ਼ਮੀਨ ਦੀ ਜਿਹੜੀ ਮਹੀਨ ਪਾਰਟੀਕਲ ਆ ਉਹ ਉੱਪਰ ਆ ਜਾਣ, ਉਹ ਪਾਣੀ ਥੱਲੇ ਜੀਰਨ ਨਹੀਂ ਦਿੰਦਾ। ਇਸੇ ਕਰਕੇ ਅਸੀਂ ਕੱਦੂ ਕਰਦੇ ਹਾਂ, ਅਤੇ ਇਸ ਕਰਕੇ ਪਾਣੀ ਥੱਲੇ ਨਹੀਂ ਜਾਂਦਾ। ਨਹੀਂ ਤਾਂ ਜੇ ਹਰ ਸਾਲ ਟਿਊਬਵੈੱਲ ਥੱਲੇ ਕਿਉਂ? ਇਹ ਅੱਜ ਤੋਂ 40 ਸਾਲ ਪਹਿਲਾਂ ਦੀ PAGU ਦੀਆਂ ਰਿਪੋਰਟਾਂ, ਮੈਂ ਉੱਥੋਂ ਹੀ ਉਦੋਂ ਅਜੇ ਸਟੂਡੈਂਟ ਹੁੰਦਾ ਸੀ ਜਦੋਂ ਦੀਆਂ ਰਿਪੋਰਟਾਂ ਕਿ ਪਾਣੀ ਥੱਲੇ ਜਾ ਰਿਹਾ। ਇਹ ਇੱਕ ਦਿਨ ਬਹੁਤ ਵੱਡਾ ਇੱਕ ਸਵਾਲ ਕਲੀਅਰ ਕਰ ਦਿਓ, ਮੈਂ ਜਿਹੜਾ ਸਵਾਲ ਥੇੜੀ ਸਾਹਿਬ ਨੂੰ ਕੀਤਾ ਸੀਗਾ, ਝੋਨਾ ਜ਼ਿੰਮੇਵਾਰ ਹੈ? ਬਿਲਕੁਲ ਹੈ, ਠੀਕ ਹੈ। ਮੈਂ ਇਹ ਕਹਿਣਾ ਵੀ ਪਾਣੀ ਜਿਹੜਾ ਹੈ ਝੋਨਾ ਤੋਂ ਜ਼ਿੰਮੇਵਾਰ ਹੈਗਾ, ਇਹ 'ਚ ਕੋਈ ਸ਼ੱਕ ਨਹੀਂ। ਜਦ ਪਾਣੀ ਜ਼ਿਆਦਾ, ਜਿਹੜੀ ਚੀਜ਼ ਜ਼ਿਆਦਾ ਪਾਣੀ ਖਾਏਗੀ ਉਹ ਜ਼ਿੰਮੇਵਾਰ ਹੈ, ਪਰ ਝੋਨੇ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਬਜਾਏ ਸਿਆਸਤ ਜ਼ਿੰਮੇਵਾਰ ਹੈ, ਸਾਡੀ ਨੀਤੀ ਜ਼ਿੰਮੇਵਾਰ ਹੈ, ਇੱਕ ਗੱਲ। ਦੂਜੀ ਗੱਲ, 1985 ਤੋਂ 87 ਪੰਜਾਬ ਦਾ ਪਾਣੀ 18 ਸੈਂਟੀਮੀਟਰ ਨੀਚੇ ਗਿਆ, 18% ਫਿਰ 45% ਨੀਚੇ ਗਿਆ, ਜਿਹੜੀ 97 ਤੋਂ 2002 ਦੀ ਸੀਰੀਜ਼ ਹੈ। 2002 ਤੋਂ 2006 ਤੱਕ 75% ਥੱਲੇ ਚਲਾ ਗਿਆ। ਇਹ ਜਿਹੜਾ ਪਾਣੀ ਥੱਲੇ ਜਾਂਦਾ ਰਿਹਾ ਪਿਛਲੇ 30 ਸਾਲਾਂ, ਜਿਵੇਂ ਇਹਨਾਂ ਨੇ ਕਿਹਾ ਵੀ 30-40 ਸਾਲ ਦੀ ਗੱਲ ਪ੍ਰੋਫੈਸਰ ਸਾਹਿਬ ਨੇ, ਇਹ ਸਾਰੀਆਂ ਰਿਪੋਰਟਾਂ ਪਹਿਲਾਂ ਹੀ ਹਾਜ਼ਰ ਸੀਗੀਆਂ। ਬਿਲਕੁਲ, ਜਦ ਸਾਡਾ 82 ਤੋਂ 87 ਪਾਣੀ ਥੱਲੇ ਜਾਣ ਲੱਗ ਗਿਆ, ਉਦੋਂ ਅਸੀਂ ਝੋਨੇ ਦਾ ਬਦਲ ਕਿਉਂ ਨਹੀਂ ਲੱਭਿਆ? ਕਾਰਨ ਹੈ, ਇੱਕ ਤਾਂ ਦੇਸ਼ ਨੂੰ ਝੋਨਾ ਚਾਹੀਦਾ ਸੀ, ਨਾਲੇ ਦੋਸ਼ ਦਿਓ, ਇਹ ਵਿਕਟਮ ਬਲੇਮਿੰਗ ਦੀ ਗੱਲ ਹੈ। ਹਿੰਦੂ ਪੰਜਾਬ ਜਵਾਬ ਦੇਣਾ, ਪੰਜਾਬ ਦੇ ਕਿਸਾਨਾਂ ਤੋਂ ਪੈਦਾ ਵੀ ਕਰਵਾਓ ਅਤੇ ਜ਼ਿੰਮੇਵਾਰੀ ਵੀ ਉਹਨਾਂ ਦੀ ਲਾਓ। ਵੀ 19ਵੀਂ ਸਦੀ ਦੇ ਵਿੱਚ ਜਦ ਪੰਜਾਬ ਵਿੱਚ ਕੋਈ ਨਹੀਂ ਸੀ ਜਾਣਦਾ ਕਿ ਮੋਟਰ ਕੀ ਹੁੰਦੀ ਹੈ, ਨਲਕੇ ਵੀ ਹੈ ਨਹੀਂ ਸੀ, ਸਿਰਫ ਪਿੰਡ 'ਚ ਇੱਕ ਖੂਹ ਹੁੰਦਾ ਤਾ। ਆਪਣੇ ਇੱਥੇ ਕਹਾਵਤ ਹੈ ਵੀ ਇੱਕ ਬੰਦਾ ਡੋਲ ਲਿਜਾਂਦਾ, ਦੂਜਾ ਲੱਜ ਚੱਕਦਾ, ਪਾਣੀ ਤਾਂ ਕੱਢਿਆ ਜਾਂਦਾ। 150-150 ਫੁੱਟ 'ਤੇ ਪਾਣੀ ਸੀ, 200-200 ਫੁੱਟ 'ਤੇ। ਜਦ ਪਾਣੀ ਕਿੱਥੇ ਨੂੰ ਗਿਆ ਸੀ? ਜਦ ਤਾਂ ਝੋਨਾ ਨਹੀਂ ਸੀ ਲੱਗਦਾ। ਦੇਖੋ ਗੱਲ ਪਤਾ ਕੀ ਹੈ, ਦਰਿਆ ਦੇ ਸਰੋਤ ਦੋ ਹੁੰਦੇ ਆ, ਇੱਕ ਤਾਂ ਹੁੰਦੇ ਆ ਗਲੇਸ਼ੀਅਰਸ, ਇੱਕ ਹੁੰਦੇ ਆ ਫੋਰੈਸਟ ਫੈਡ ਦਰਖਤ। ਦਰਖਤ ਜਿਹੜਾ ਵੱਡਾ ਦਰਖਤ ਹੁੰਦਾ, ਉਹ 1200-1300 ਲੀਟਰ ਪਾਣੀ ਆਪਣੀਆਂ ਜੜ੍ਹਾਂ 'ਚ ਪ੍ਰਿਜ਼ਰਵ ਕਰ ਲੈਂਦਾ ਜਦੋਂ ਬਾਰਿਸ਼ਾਂ ਹੁੰਦੀਆਂ, ਜਦੋਂ ਅਵੇਲੇਬਲ ਪਾਣੀ ਹੋਏਗਾ ਉਸ ਨੂੰ ਰਿਲੀਜ਼ ਕਰਦਾ ਰਹਿੰਦਾ ਸਾਰਾ ਸਾਲ। ਸਭ ਤੋਂ ਵੱਡੀ ਗੁਨਾਹ ਜਿਹੜਾ ਕੀਤਾ ਅਸੀਂ, ਸਫੈਦਾ ਤਾਂ ਪਾਣੀ ਨੂੰ ਬਹੁਤ ਜ਼ਿਆਦਾ ਕੰਜ਼ਿਊਮ ਕਰਕੇ ਵੈਪੋਰੇਟ ਕਰਦਾ ਉੱਪਰ, ਲੇਕਿਨ ਦੂਜੇ ਜਿਹੜੇ ਵੱਡੇ ਦਰਖਤ ਆ, ਜਿਸ ਤਰ੍ਹਾਂ ਟਾਹਲੀ ਦਾ ਦਰਖਤ ਹੋਵੇ, ਹੋਰ ਵੱਡੇ ਦਰਖਤ ਹੋਣ, ਉਹਨਾਂ ਦੀ ਇੱਕ ਕੁਆਲਿਟੀ ਹੁੰਦੀ ਆ ਕਿ ਉਹ ਪਾਣੀ ਨੂੰ ਆਪਣੀਆਂ ਜੜ੍ਹਾਂ 'ਚ ਪ੍ਰਿਜ਼ਰਵ ਕਰ ਲੈਂਦੇ ਆ। 1200-1300 ਲੀਟਰ ਉਹ ਸਾਰਾ ਸਾਲ ਛੱਡਦੇ ਰਹਿੰਦੇ ਆ ਹੌਲੀ ਹੌਲੀ। ਮੋਦੀ ਸਰਕਾਰ ਨੇ 4 ਧਾਮ ਦੇ ਵਿੱਚ ਸੜਕ ਬਣਾਉਣ ਦੇ ਲਈ, ਹਿੰਦੂ ਮਾਨਸਿਕਤਾ ਨੂੰ ਖੁਸ਼ ਕਰਨ ਦੇ ਲਈ 40,000 ਪਹਾੜਾਂ ਦੇ ਦਰਖਤ, ਜਿਹਨਾਂ ਦੀ ਉਮਰ 100-100, 200-200, 300-300, 400-400 ਸਾਲ ਸੀ, ਉਹ ਵੱਢ ਕੇ ਸਿੱਟ ਦਿੱਤੇ। ਇਤਨਾ ਬੜਾ ਗੁਨਾਹ ਕੀਤਾ
ਜਿਸ ਦੀ ਕੋਈ ਇੰਤਹਾ ਨਹੀਂ। ਸੋ ਜਿੱਥੇ ਤੱਕ ਪਾਣੀ ਦੇ ਸਰੋਤਾਂ ਦੀ ਹਿੰਦੂ ਮਾਨਸਿਕਤਾ ਦੀ ਗੱਲ ਨਾ ਕਰੀਏ ਡਾਕਟਰ, ਆਪਾਂ ਇਨਸਾਨੀ ਮਾਨਸਿਕਤਾ ਦੀ ਗੱਲ ਕਿਉਂ ਨਹੀਂ ਕਰਦੇ? ਮੈਂ ਇਨਸਾਨੀ ਮਾਨਸਿਕਤਾ ਨੂੰ ਖਰਾਬ ਕੀਤਾ, ਮੈਂ ਇਹੀ ਕਹਿ ਰਿਹਾ ਤਾਂ ਉਹ 40,000 ਦਰਖਤ ਦੁਆਰਾ ਨਹੀਂ ਬਣਨੇ, ਕਿਉਂ ਉਹਨਾਂ ਦੇ ਪਿੱਛੇ ਸਦੀਆਂ ਦੀ ਸਦੀਆਂ ਪਈਆਂ ਸੀ। ਇਸੇ ਤਰੀਕੇ ਨਾਲ ਜਿਹੜੇ ਤੁਹਾਡੇ ਗਲੇਸ਼ੀਅਰਸ ਆ, 20% ਪਾਣੀ ਉਹਨਾਂ 'ਚੋਂ ਘੱਟ ਹੋ ਚੁੱਕਿਆ, ਤੋ ਸਾਰੇ ਪਾਸੇ ਪਾਣੀ ਦਾ ਬਹੁਤ ਵੱਡਾ, ਸਾਡੀ ਨੀਤੀ ਖਰਾਬ ਹੈ ਕਿ ਨੀਤੀ ਵੀ ਖਰਾਬ ਹੈ। ਮੈਂ ਪੰਜਾਬ ਦੇ ਵਿੱਚੋਂ ਵੀ, ਤੁਸੀਂ ਜਿਹੜੇ ਦਰਿਆਵਾਂ ਦੇ ਉੱਤੇ ਪਾਣੀ ਸੀ, ਹੁਣ ਜਿਹੜੀ ਅਸੀਂ ਡਿਵੀਜ਼ਨ ਕੀਤੀ ਪਾਣੀ ਦੀ, 17 MAF ਦੀ ਕੀਤੀ, ਉਹ 13 MAF ਰਹਿ ਚੁੱਕਿਆ। ਮਤਲਬ ਐਡਾ ਨੀਤੀ ਖਰਾਬ ਹੈ ਤੇ ਨੀਤ ਖਰਾਬ ਹੈ, ਦੋਨੋਂ ਚੀਜ਼ ਖਰਾਬ ਹੈ। ਨਹੀਂ, ਅਕਲ ਵੀ ਨਹੀਂ ਹੈ। ਸਵਾਲ ਮਤਲਬ ਕੁਐਸਚਨ ਇਹ ਆ ਕਿ ਨਾ ਵਿਲ ਪਾਵਰ ਆ, ਨਾ ਇਮਾਨਦਾਰੀ ਆ, ਨਾ ਕਮਿਟਮੈਂਟ ਆ, ਮਤਲਬ ਕਿਸੇ ਗੱਲ ਨਾ ਸਮਝ ਆ ਉਸ ਗੱਲ ਦੀ, ਉਸ ਗ੍ਰੈਵਿਟੀ ਆਫ ਦੀ ਸਿਚੁਏਸ਼ਨ ਨੂੰ ਅੰਡਰਸਟੈਂਡ ਇਹ ਨਹੀਂ ਕਰ ਰਿਹਾ ਪੋਲੀਟੀਸ਼ੀਅਨ, ਜਿਸ ਤਰ੍ਹਾਂ ਡਾਕਟਰ ਗਰਗ ਨੇ ਕਿਹਾ। ਚਲੋ ਇੱਕ ਹੋਰ ਛੋਟਾ ਜਿਹਾ ਵਕਫਾ ਲਵਾਂਗੇ, ਵਕਫੇ ਤੋਂ ਵਾਪਸ ਆਵਾਂਗੇ। ਸਵਾਲ ਬੜਾ ਮਹੱਤਵਪੂਰਨ ਹੈਗਾ, ਇੱਛਾ ਸ਼ਕਤੀ ਨਾਲ ਸਭ ਕੁਝ ਬਚਾਇਆ ਜਾ ਸਕਦਾ, ਸਭ ਕੁਝ ਸਾਂਭਿਆ ਜਾ ਸਕਦਾ ਹੈ, ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਇੱਛਾ ਸ਼ਕਤੀ ਸਾਰੇ ਵਰਗਾਂ 'ਚ ਹੋਣੀ ਚਾਹੀਦੀ ਹੈ, ਇਹ ਨਹੀਂ ਹੈ ਇਕੱਲਾ ਪੋਲੀਟੀਕਲ ਸਿਸਟਮ, ਸਮਾਜਿਕ ਸਿਸਟਮ, ਜਿਹੜੇ ਸਾਡੇ ਹੋਰ ਸਰੋਤ ਹੈਗੇ ਜਿਹਨਾਂ ਤੋਂ ਅਸੀਂ ਸਿੱਖਦੇ ਹਾਂ, ਸਮਝਦੇ ਹਾਂ, ਜਾਗਰੂਕਤਾ ਵਾਲਾ ਸਿਸਟਮ, ਸਾਰਿਆਂ ਵਿੱਚ ਇੱਕ ਇੱਛਾ ਸ਼ਕਤੀ ਹੋਣ ਦੀ ਲੋੜ ਹੈਗੀ ਹੈ। ਜੇ ਲੋੜ ਹੋਊਗੀ ਤਾਂ ਹੀ ਪਾਣੀ ਦੀ ਲੋੜ ਆ ਪੂਰੀ ਹੋ ਸਕਦੀ ਹੈ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪਾਣੀਆਂ ਦੇ ਸੰਕਟ ਦੇ ਹੱਲ ਲਈ ਪੰਜਾਬ ਵਿੱਚ ਕਿਹੜੀ ਨੀਤੀ ਦੀ ਲੋੜ ਹੈਗੀ ਹੈ? ਮੈਂ ਆ ਰਿਹਾ ਡਾਕਟਰ ਗਰਗ ਤੁਹਾਡੇ ਕੋਲ। ਥੇੜੀ ਸਾਹਿਬ, ਤੁਸੀਂ ਇੱਕ ਗੱਲ ਕਹਿਣਾ ਚਾਹ ਰਹੇ ਸੀਗੇ, ਨਾਲ ਮੇਰਾ ਇੱਕ ਹੋਰ ਸਵਾਲ ਹੈਗਾ ਵੈ ਥੇੜੀ ਸਾਹਿਬ, ਇਹ ਸਵਾਲ ਤੁਹਾਨੂੰ ਚੰਗਾ ਨਹੀਂ ਲੱਗਦਾ, ਪਰ ਇਹ ਸਵਾਲ ਉੱਠਣਾ ਸ਼ੁਰੂ ਹੋ ਗਿਆ ਕਿ ਜਿਹੜੀ ਕਿਸਾਨਾਂ ਨੂੰ ਫ੍ਰੀ ਬਿਜਲੀ ਦਿੱਤੀ ਗਈ ਹੈਗੀ ਹੈ, ਉਹ ਵੀ ਇਸ ਡਿੱਗਦੇ ਪਾਣੀ ਦੇ ਪੱਧਰ ਦੇ ਲਈ ਜ਼ਿੰਮੇਵਾਰ ਹੈ ਜਾਂ ਨਹੀਂ? ਦੇਖੋ ਜੀ, ਕਿਸਾਨ ਨੂੰ ਤਾਂ ਸਰਕਾਰ ਨੇ ਬਦਨਾਮ ਕਰਨਾ ਹੀ ਕਰਨਾ, ਜੇ ਪ੍ਰਦੂਸ਼ਣ ਹੋ ਗਿਆ ਤਾਂ ਕਿਸਾਨ ਨੇ ਕਰਤਾ, ਜੇ ਪਾਣੀ ਮੁਕਾਤਾ ਤਾਂ ਕਿਸਾਨ ਨੇ ਮੁਕਾਤਾ। ਮੈਂ ਤਾਂ ਬੜਾ ਹੈਰਾਨ ਹਾਂ ਵੀ ਪਿਛਲੇ ਝੋਨੇ ਦੇ ਵੇਲੇ ਸਬਸਿਡੀ ਜ਼ਿੰਮੇਵਾਰ ਹੈ ਜਾਂ ਨਹੀਂ, ਕਾਹਦੇ ਵਾਸਤੇ ਜੀ? ਪਾਵਰ ਸਬਸਿਡੀ ਜ਼ਿੰਮੇਵਾਰ ਹੈ ਇਸ ਪਾਣੀ ਦੇ? ਅਸੀਂ ਤਾਂ ਸਮਝਦੇ ਨਹੀਂ ਜੀ, ਝੋਨੇ ਨੂੰ 75 ਦਿਨ ਪਾਣੀ ਲਾਉਣਾ, ਉਹ ਲਾਉਣਾ ਹੀ ਲਾਉਣਾ ਹੈ। ਕਣਕ ਨੂੰ ਤਾਂ ਜੇ ਇੱਕ ਭੋਰਾ ਵੀ ਪਾਣੀ ਦਾ ਵੱਧ ਲਾ ਦਈਏ, ਕਣਕ ਸੁੱਕ ਜਾਂਦੀ ਹੈ, ਪਾਣੀ ਕਿਸਾਨ ਕਿਸ ਤਰ੍ਹਾਂ ਵੱਧ ਲਾ ਦੂਗਾ ਉਹਨੂੰ? ਜੇ ਸਬਜ਼ੀ ਨੂੰ ਪਾਣੀ ਵੱਧ ਲਾ ਦਈਏ, ਸਬਜ਼ੀ ਸੁੱਕ ਜਾਂਦੀ ਹੈ। ਸਵਾਲ ਕਿਉਂ ਉੱਠਦੇ ਪਏ? ਸਵਾਲ ਕਿਉਂ ਉੱਠਦੇ ਪਏ? ਉਹ ਲੋਕ ਸਵਾਲ ਠਾਲਦੇ ਆ ਜਿਨ੍ਹਾਂ ਦਾ ਖੇਤੀ ਨਾਲ ਸੰਬੰਧ ਹੀ ਨਹੀਂ ਹੈਗਾ। ਮੈਂ ਉਹਨਾਂ ਨੂੰ ਬਾਰਨ ਕਰਦਾ ਇਸ ਚੀਜ਼ 'ਤੇ, ਮੈਂ ਚੈਲੇਂਜ ਕਰਦਾ ਉਹਨਾਂ ਨੂੰ, ਉਹ ਮੇਰੇ ਫਾਰਮ 'ਤੇ ਆਉਣ ਅਤੇ ਮੈਨੂੰ ਆਪਣਾ, ਮੈਂ ਟਾਈਮ ਦੇ ਨਾਲ ਮੋਟਰਾਂ ਚਲਾ ਕੇ ਮੈਨੂੰ ਫਸਲ ਲਗਾ ਕੇ ਦਿਖਾ, ਪਾਣੀ ਕਿੰਨਾ ਜਾਇਆ ਕਰਦਾ। ਸਾਡੇ ਕਿਸਾਨ ਇਹ ਸਬਸਿਡੀ ਵਾਲਾ ਸਵਾਲ ਦਾ ਜਵਾਬ, ਮੈਂ ਬਿਲਕੁਲ ਉਹਦਾ ਜਵਾਬ ਦੇਣ ਲੱਗਾ, ਉਹਦਾ ਜਵਾਬ ਦੇਣ ਲੱਗਾ। ਇਹ ਤਕਰੀਬਨ 6,500 ਕਰੋੜ ਦੀ ਸਬਸਿਡੀ ਹੈਗੀ ਆ, ਠੀਕ ਆ? ਉਹਦੇ ਨਾਂ 'ਤੇ ਬਹੁਤ ਚੋਰੀ ਵੀ ਹੋ ਰਹੀ ਬਿਜਲੀ, ਸ਼ਹਿਰੀ ਕਈ ਹੋਰ ਬੰਦੇ ਕਰੀ ਜਾਂਦੇ, ਇੰਡਸਟਰੀਆਂ ਵਾਲੇ ਵੀ ਕਰੀ ਜਾਂਦੇ ਆ, ਕਿਉਂਕਿ ਉਹ ਫ੍ਰੀ ਜਾਂਦੀ ਹੈ ਉੱਥੇ, ਉਹਦੇ ਵਿੱਚ ਰੌਲਾ ਗੌਲਾ ਪਈ ਜਾਂਦਾ। ਪਰ ਜਿਹੜੀ ਇਹਨਾਂ ਨੂੰ ਜਾ ਰਹੀ ਹੈ, ਐਕਚੁਅਲੀ ਜਾ ਰਹੀ ਹੈ, ਚਲੋ ਜੀ ਜਿੰਨੀ ਵੀ ਜਾ ਰਹੀ ਹੈ, ਥੋੜ੍ਹੀ ਘੱਟ ਹੋਊਗੀ ਪਰ ਜਾ ਰਹੀ ਹੈ, ਉਹ ਇਹਨਾਂ ਨੂੰ ਕੋਈ ਫਾਇਦਾ ਨਹੀਂ ਕਿਸਾਨਾਂ ਨੂੰ ਸਬਸਿਡੀ ਦਾ। ਕਿਉਂ? ਜਦੋਂ ਇਹਦੀ ਕੋਸਟ ਆਫ ਕਲਟੀਵੇਸ਼ਨ ਦਿੱਲੀ ਜਿਹੜਾ ਨੀਤੀ ਆਯੋਗ ਜਾਂ ਜਿਹੜਾ ਵੀ ਉਹਦਾ ਕੋਸਟ ਐਂਡ ਪ੍ਰਾਈਸ ਕਮਿਸ਼ਨ ਹੈ ਐਗਰੀਕਲਚਰ ਦਾ, ਉਹਨਾਂ ਨੇ ਤੈਅ ਕਰਨੀ ਆ, ਅਤੇ ਉਹਨਾਂ ਨੇ ਇਹ ਕੀਮਤ ਕੱਢ ਦਿੰਦੇ ਆ। ਉਹ ਕਹਿੰਦੇ ਨਹੀਂ, ਮੇਰਾ ਸਵਾਲ ਇਹ ਨਹੀਂ ਸੀਗਾ ਪ੍ਰਸ਼ਨ ਜੀ, ਉਹ ਠੀਕ ਹੈ, ਉਹ ਵੱਖਰਾ ਸਵਾਲ ਹੈ, C2 ਫਾਰਮੂਲਾ, ਇਨਪੁਟ ਕੋਸਟ, ਉਹ ਸਾਰਾ ਵੱਖਰਾ ਸਵਾਲ ਹੈਗਾ। ਮੇਰਾ ਸਵਾਲ ਹੈ ਪ੍ਰਸ਼ਨ ਮਨਜੀਤ ਸਿੰਘ, ਪਾਵਰ ਸਬਸਿਡੀ ਦੇਣ ਦੇ ਨਾਲ ਪਾਣੀ 'ਤੇ ਇਫੈਕਟ ਪਿਆ ਜਾਂ ਨਹੀਂ? ਬਿਲਕੁਲ ਪਿਆ, ਪਿਆ ਨਾ? ਬਿਲਕੁਲ ਪਿਆ, ਮੇਰਾ ਸਵਾਲ ਇਹ ਸੀਗਾ। ਹਾਂ ਡਾਕਟਰ ਲੋਕ, ਠੀਕ ਹੈ। ਦੇਖੋ, ਜਿਹੜੀ ਸਬਸਿਡੀ ਕਿਸਾਨ ਨੂੰ ਦਿੱਤੀ ਜਾਂਦੀ ਹੈ, ਉਹ ਕਿਸਾਨ ਨੂੰ ਨਹੀਂ ਦਿੱਤੀ ਜਾਂਦੀ, ਉਹ ਕੰਜ਼ਿਊਮਰ ਦੇ ਬੈਨੀਫਿਟ ਲਈ ਦਿੱਤੀ ਜਾਂਦੀ ਹੈ, ਕਿ ਅਸੀਂ ਕਣਕ ਦਾ ਪੂਰਾ ਮੁੱਲ ਨਹੀਂ ਦੇਣਾ ਉਹਨਾਂ ਨੂੰ, ਚੌਲਾਂ ਦਾ ਪੂਰਾ ਮੁੱਲ ਨਹੀਂ ਦੇ ਸਕਦੇ ਅਸੀਂ, ਤਾਂ ਇਸ ਕਰਕੇ, ਕਿਉਂਕਿ ਕੰਜ਼ਿਊਮਰ ਨੂੰ ਚਾਹੀਦਾ ਸਸਤੇ ਭਾਅ ਦੇ ਉੱਤੇ, ਔਰ ਇਸ ਲਈ ਉਹ ਸਬਸਿਡੀ ਦਾ ਬੈਨੀਫਿਸ਼ਰੀ ਕੰਜ਼ਿਊਮਰ ਆ, ਨਾ ਕਿ ਫਾਰਮਰ ਆ। ਫਾਰਮਰ ਤਾਂ ਉਸ ਨੂੰ ਸਫ਼ਰ ਕਰ ਰਿਹਾ ਉਸ ਗੱਲ ਨੂੰ। ਮੈਂ ਇਸ ਦੇ ਉੱਤੇ ਇਹ ਕਹਿਣਾ ਚਾਹੁੰਦਾ ਵੀ ਮੈਂ ਥੋੜ੍ਹਾ ਜਿਹਾ ਡਿਫਰ ਕਰਦਾ। ਪਹਿਲੀ ਗੱਲ ਇਹ ਹੈ ਕਿ ਚਾਹੇ ਸਮਾਜ ਦਾ ਤਾਣਾ ਬਾਣਾ, ਸਮਾਜ ਦੀਆਂ ਰੌ ਰੀਤਾਂ, ਸਮਾਜ ਦੇ ਰਿਵਾਜ, ਇਹ ਵਿਅਕਤੀ ਦੀ ਆਦਤ, ਇਹ ਸਾਰਾ ਕੁਛ ਸਿਆਸਤ ਤੈਅ ਕਰਦੀ ਹੈ। ਜੇ ਸਿਆਸਤ ਸਾਡੀ ਲੋਕਾਂ ਨੂੰ ਮੋਟੀਵੇਟ ਕਰਦੀ ਆ, ਜੇ ਸਿਆਸਤ ਸਾਡੀ ਪਰਿਵਾਰਵਾਦ ਦੀ ਹੋਗੀ, ਲੋਕਾਂ ਨੂੰ ਇਨਵੋਲਵ ਨਹੀਂ ਕਰਨਾ, ਲੋਕ ਇਕੱਠੇ ਨਹੀਂ ਹੋਣਗੇ, ਬਲੇਮ ਕਰੀ ਜਾਣਾ ਵੀ ਇਹ ਆਪਦਾ ਪਾਣੀ ਨਹੀਂ ਸਾਂਭਦੇ। ਸੋ ਸਿਆਸਤ ਨੇ ਮੂਵਮੈਂਟਾਂ ਖਤਮ ਕਰਤੀਆਂ, ਜਿਹੜੀਆਂ ਲੋਕਾਂ ਦੀਆਂ ਮੂਵਮੈਂਟਾਂ ਹੋਣੀਆਂ ਸੀ, ਜਿਨ੍ਹਾਂ ਨੇ ਸਿਆਸਤ ਨੂੰ ਮਜਬੂਰ ਕਰਨਾ ਸੀ। ਸਿਆਸਤ ਨੇ ਗਲਤ ਫੈਸਲੇ, ਆਪਣੇ ਨਿੱਜੀ ਹਿੱਤਾਂ ਵਾਸਤੇ ਫੈਸਲੇ ਲੈਣੇ ਸ਼ੁਰੂ ਕਰਤੇ, ਜਿਹਦੇ ਨਾਲ ਸਾਡਾ ਪਾਣੀ ਹੈ ਜਿਹੜਾ ਇਹ ਥੱਲੇ ਗਿਆ। ਦੂਜੀ ਗੱਲ, ਜਿਹੜੀ ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ, 7,000 ਕਰੋੜ ਦੀ ਇਹ ਸਬਸਿਡੀ ਹੈ, ਟੋਟਲ ਸਬਸਿਡੀ ਹੈ 12,500 ਕਰੋੜ ਦੀ, 4,500 ਕਰੋੜ ਦੀ ਸਬਸਿਡੀ ਵੀ ਬਿਜਲੀ ਦੀ ਕਿਤੇ ਜਾ ਰਹੀ ਹੈ, ਉਹ ਵੀ ਮੁਫ਼ਤ ਚੱਲ ਰਿਹਾ ਹੈ, ਉਹ ਇਕੱਲੇ ਪਾਣੀ ਨਹੀਂ, ਉਹ ਪਾਣੀ ਇੰਡਸਟਰੀ ਵੀ ਵਰਤ ਰਹੀ ਹੈ। ਠੀਕ ਹੈ ਗੱਲ ਤੁਹਾਡੀ, ਅਤੇ ਇਸ ਤੋਂ ਅੱਗੇ ਕੀ ਹੈ, ਜਿਹੜੀ ਇੰਡਸਟਰੀ ਪਾਣੀ ਖਰਾਬ ਗਾਹਾਂ ਥੱਲੇ ਜਾਣ ਦਾ, ਮੈਂ ਹੋਰ ਕਹਾਂਗਾ, ਆ ਲੁਧਿਆਣੇ ਅਸੀਂ ਜਾ ਕੇ ਆਏ ਤਾਜਪੁਰ ਉਸ ਦੇ ਉੱਤੇ ਏਰੀਏ 'ਚ, ਅਸੀਂ ਜਾ ਕੇ ਉੱਥੇ ਸਤਲੁਜ 'ਤੇ 3 ਜਗ੍ਹਾ ਦੇ ਉੱਤੇ ਦੇਖਿਆ, ਇੰਡਸਟਰੀ ਦਾ ਜਿਹੜਾ ਪਾਣੀ ਹੈ
ਅਨਟਰੀਟਡ ਉਹਦੇ ਵਿੱਚ ਸੁੱਟਿਆ ਜਾ ਰਿਹਾ ਐਫਲੂਐਂਟ ਜਿਹੜਾ ਹੈਗਾ ਨਿਕਲਿਆ ਹੋਇਆ ਪਾਣੀ ਯਾਨੀ ਕਿ ਉਹ ਬਿਨਾਂ ਉਪਚਾਰ ਕੀਤੇ ਮੈਂ ਉਹਨੂੰ ਜੇ ਪੰਜਾਬੀ ਜਿਹੜਾ ਸੀਵਰੇਜ ਦਾ ਪਾਣੀ ਹੈ ਸ਼ਰੇਆਮ ਮਿਊਨਸਪਲ ਕਮੇਟੀਆਂ ਤਾਂ ਇਹਨਾਂ ਦੀਆਂ ਨੇ 1911 ਦਾ ਮਿਊਨਸਪਲ ਐਕਟ ਬਣਿਆ ਹੋਇਆ ਉਹਦੇ ਅੰਡਰੋਂ ਅਨਟਰੀਟਡ ਵਾਟਰ ਸੁੱਟਿਆ ਜਾ ਰਿਹਾ ਉਹਦੇ ਉੱਤੇ ਪੋਲਿਊਸ਼ਨ ਕੰਟਰੋਲ ਬੋਰਡ ਕਹਾਣੀਆਂ ਪਾ ਦਿੰਦਾ ਨਹੀਂ ਜੀ ਉਹ ਐਂ ਹੁੰਦਾ PhD ਐਂ ਹੁੰਦੀ ਫਲਾਣਾ ਤੁਸੀਂ ਐਂ ਕਰੋ ਲੁਧਿਆਣੇ ਜਾ ਕੇ ਦੇਖ ਲਓ ਇੰਡਸਟਰੀ ਨੂੰ ਕਿਉਂ ਨਹੀਂ ਸਵਾਲ ਕੀਤਾ ਜਾਂਦਾ ਇਕੱਲੇ ਕਿਸਾਨਾਂ ਨੂੰ ਕਟਹਿਰੇ 'ਚ ਕਿਉਂ ਖੜਾ ਕੀਤਾ ਮੈਂ ਦੱਸਦਾ ਨਾ ਵੀ ਕਹਿੰਦੇ ਉਹ ਸਾਡੇ ਪਿੰਡਾਂ 'ਚ ਕਹਿੰਦੇ ਹੁੰਦੇ ਵੀ ਜੇ ਗਰੀਬ ਦਾ ਗਰੀਬ ਦੀ ਮੱਝ ਮਰ ਜੇ ਤਾਂ ਕਹਿੰਦੇ ਤਾਂ ਉਹ ਜ਼ਿਆਦਾ ਕਰਦੀ ਫਿਰਦੀ ਸੀ ਜੇ ਅਮੀਰ ਦਾ ਕੱਟਾ ਮਰ ਜੇ ਕਹਿੰਦੇ ਤਾਂ ਪੰਜ ਕਲਿਆਣਾ ਕੱਟਾ ਸੀ ਇੰਡਸਟਰੀ ਵਾਲਾ ਰੂਲ ਕਰ ਰਿਹਾ ਕਿਸਾਨ ਰੂਲ ਨਹੀਂ ਕਰ ਰਿਹਾ ਜਿਹੜੇ ਕਿਸਾਨਾਂ ਦੇ ਨੁਮਾਇੰਦੇ ਬਣ ਕੇ ਰੂਲ ਵੀ ਕਰ ਰਹੇ ਨੇ ਉਹ ਹਿੱਤ ਤਾਂ ਇੰਡਸਟਰੀ ਵਾਲੇ ਦਾ ਪੂਰਦੇ ਨੇ ਉਹ ਕਿਸਾਨ ਦੇ ਤਾਂ ਹੱਕ 'ਚ ਨਾ ਪੰਜਾਬ ਦੇ ਹੱਕ 'ਚ ਖੜੇ ਨਾ ਕਿਸਾਨ ਦੇ ਸੋ ਸਾਨੂੰ ਇਹ ਗੱਲ ਨੂੰ ਪੂਰੇ ਤਰੀਕੇ ਨਾਲ ਸਮਝਣਾ ਪਊਗਾ ਕਿ ਪਾਣੀ ਜਿਵੇਂ ਇਹਨਾਂ ਨੇ ਥੇੜੀ ਸਾਹਿਬ ਨੇ ਕਿਹਾ ਮੈਂ ਬਠਿੰਡੇ ਜ਼ਿਲ੍ਹੇ 1975 'ਚ ਮੇਰੀ ਪੋਸਟਿੰਗ ਸੀ ਉਦੋਂ ਪਾਣੀ 'ਚ ਸਿੱਧਾ ਕ੍ਰਾਈਸਿਸ ਨਹੀਂ ਸੀ ਪੰਜਾਬ ਦਾ ਉੱਥੇ 200 ਫੁੱਟ ਦੇ ਉੱਤੇ ਪਾਣੀ ਨਿਕਲਦਾ ਸੀ ਕਿਉਂਕਿ ਪਾਣੀ ਮਾਲਵੇ ਦਾ ਜਿਹੜਾ ਪਾਣੀ ਸੀ ਇਹਦੇ 'ਚ ਫਲੋਰਾਈਡ ਬਹੁਤ ਜ਼ਿਆਦਾ ਸੀ ਇਸ ਕਰਕੇ ਲੋਕ ਕੁੱਬੇ ਹੋ ਜਾਂਦੇ ਸੀ ਲੋਕ ਸੋਟੀ ਦੇ ਸਹਾਰੇ ਤੁਰਦੇ ਸੀ ਲੋਕਾਂ ਦੇ ਦੰਦ ਖਰਾਬ ਹੋ ਜਾਂਦੇ ਸੀ ਪਾਣੀ ਖਰਾਬ ਸੀ ਸਾਰੇ ਮਾਲਵੇ ਦਾ ਸਿਰਫ ਸਰਫੇਸ ਵਾਟਰ ਨਾਲ ਕੰਮ ਚਲਾਇਆ ਜਾਂਦਾ ਸੀ ਜਿੰਨੀਆਂ 1970 ਤੋਂ ਲੈ ਕੇ 75 ਤੱਕ ਸਕੀਮਾਂ ਲੱਗੀਆਂ ਪਿੰਡਾਂ ਦੀਆਂ ਵਾਟਰ ਸਪਲਾਈ ਦੀਆਂ ਉਹ ਸਾਰੀਆਂ ਨਹਿਰਾਂ ਚੁੜ ਗਈਆਂ ਸਾਫ਼ ਪਾਣੀ ਮਿਲਦਾ ਸੀ ਹੌਲੀ ਹੌਲੀ ਅਸੀਂ ਨਹਿਰਾਂ ਨੂੰ ਗੰਦਾ ਕਰਤਾ ਨਹਿਰਾਂ ਨੂੰ ਸੁਕਾਤਾ ਉਹਦੇ ਕਰਕੇ ਸਾਰਾ ਸਿਆਸੀ ਨੀਤੀਆਂ ਨਾਲ ਹੋਇਆ ਇਹ ਕਿਸੇ ਵਿਅਕਤੀ ਨੇ ਨਹੀਂ ਕਰਿਆ ਠੀਕ ਹੈ ਇੱਕ ਲਾਈਨ ਮੈਂ ਬਸ ਇੱਕ ਲਾਈਨ 'ਚ ਖਤਮ ਕਰਦਾ ਜਿਹੜੇ ਦਰਖਤਾਂ ਦੀ ਢਿੱਲੋਂ ਸਾਹਿਬ ਨੇ ਤੈਨੂੰ ਹੋਰ ਤਰ੍ਹਾਂ ਦਾ ਰੰਗ ਦਿੱਤਾ ਮੈਂ ਕਹਿੰਦਾ ਪੂਰਾ ਸਾਡਾ ਜਿਹੜਾ ਵਿਕਾਸ ਦਾ ਮਾਡਲ ਹੈ ਇਹਦੇ 'ਚ ਕਿਆ ਵੱਡੀਆਂ ਸੜਕਾਂ ਆਹ ਤੁਸੀਂ ਜਾ ਰਹੇ ਹੋ ਨਵਾਂ ਸ਼ਹਿਰ ਤੱਕ ਆਹ ਫਗਵਾੜੇ ਤੱਕ ਮੈਂ ਗਿਆ ਰੋਪੜ ਤੋਂ ਫਗਵਾੜੇ ਤੱਕ ਇੰਨੇ ਵੱਡੇ ਵੱਡੇ ਮੋਟੇ ਦਰਖਤ ਵੱਢਤੇ ਅਤੇ ਜਦ ਤੁਸੀਂ ਸਾਰੇ ਦਰਖਤ ਵੱਢੀ ਜਾਓਗੇ ਪੰਜਾਬ ਦੀ ਇੰਚ ਇੰਚ ਧਰਤੀ ਨੂੰ ਤੁਸੀਂ ਐਗਰੀਕਲਚਰ ਥੱਲੇ ਲੈ ਲਿਆ ਜੰਗਲ ਸਾਰੇ ਡੋਂਗੋਆ ਦਾ ਬੀੜ ਵੱਢਤਾ ਬੜਬੜ ਦਾ ਬੀੜ ਵੱਢਤਾ ਸੋਈਆਂ ਦਾ ਬੀੜ ਵੱਢਤਾ ਜਦ ਤੁਸੀਂ ਸਾਰੇ ਬੀੜ ਵੱਢ ਦੇਣੇ ਨੇ ਤਾਂ ਫਿਰ ਪਾਣੀ ਤੁਸੀਂ ਕਿੱਥੋਂ ਰਹੋਗੇ ਡਾਕਟਰ ਲੋ ਇੱਕ ਚੀਜ਼ ਬਹੁਤ ਜ਼ਰੂਰੀ ਹੈ ਸਮਝਣ ਵਾਲੀ ਇੱਕ ਪਾਸੇ ਅਸੀਂ ਜੰਗਲ ਵੱਢਦੇ ਪਏ ਹਾਂ ਦੂਜੇ ਪਾਸੇ ਅਸੀਂ ਰੁੱਖ ਬਚਾਓ ਮੁਹਿੰਮ ਪੰਜਾਬ ਬਚਾਓ ਮੁਹਿੰਮ ਇਹੋ ਜਿਹੀ ਮੁਹਿੰਮ ਸ਼ੁਰੂ ਕਰਦੇ ਪਏ ਹਾਂ ਇੱਕ ਪਾਸੇ ਅਸੀਂ ਆਪ ਕਤਲ ਕਰਦੇ ਪਏ ਹਾਂ ਦੂਜੇ ਪਾਸੇ ਅਸੀਂ ਉਸ ਨੂੰ ਬਚਾਉਂਦੇ ਹਾਂ ਮੁਹਿੰਮਾਂ ਸ਼ੁਰੂ ਕਰਦੇ ਹਾਂ ਮੇਰਾ ਸਵਾਲ ਇਹ ਹੈ ਜਦੋਂ ਅਸੀਂ ਸਾਈਕਲ ਲੈਂਦੇ ਹਾਂ ਅਤੇ ਸਾਈਕਲ 'ਤੇ ਅਸੀਂ ਬੜੇ ਤੰਦਰੁਸਤ ਰਹਿੰਦੇ ਹਾਂ ਉਸ ਤੋਂ ਬਾਅਦ ਮੋਟਰਸਾਈਕਲ ਲੈਂਦੇ ਹਾਂ ਫਿਰ ਕਾਰ ਲੈਂਦੇ ਹਾਂ ਜਦੋਂ ਫਿਰ ਮੋਟੇ ਹੋਏ ਨੇ ਦੁਬਾਰਾ ਫਿਰ ਸਾਈਕਲ 'ਤੇ ਆ ਜਾਂਦੇ ਹਾਂ ਕਿਤੇ ਉਹ ਕਹਾਣੀ ਤਾਂ ਨਹੀਂ ਪੰਜਾਬ ਨਾਲ ਹੋਈ ਦੇਖੋ ਪੰਜਾਬ ਨੂੰ ਇੱਕ ਤਾਂ ਪਹਿਲੀ ਮੈਂ ਸਮਝਦਾ ਜੇ ਕਿਸੇ ਤਰੀਕੇ ਨਾਲ ਬਚਾਉਣਾ ਪਾਣੀਆਂ ਦਾ ਹਰ ਆਸਪੈਕਟ ਸਕੂਲ ਦੇ ਵਿੱਚ ਇੱਕ ਸਬਜੈਕਟ ਦੇ ਤੌਰ 'ਤੇ ਇੰਟਰੋਡਿਊਸ ਕਰਨਾ ਚਾਹੀਦਾ ਔਰ ਬਹੁਤ ਜ਼ਿਆਦਾ ਪ੍ਰੋਪੇਗੰਡਾ ਕਰਨਾ ਚਾਹੀਦਾ ਔਨ ਦੀ ਇੰਪੋਰਟੈਂਸ ਆਫ ਵਾਟਰ ਇਹ ਕਿਹੜੇ ਸਬਜੈਕਟ ਦੇ ਤਹਿਤ ਇਨਵਾਇਰਮੈਂਟ ਦੇ ਸਬਜੈਕਟ ਦੇ ਤਹਿਤ ਇਨਵਾਇਰਮੈਂਟ ਦੇ ਇਕੋਲੋਜੀ ਦੇ ਸਾਰੀਆਂ ਚੀਜ਼ਾਂ ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਚਾਈਨਾ ਇੱਕ ਐਸਾ ਦੁਨੀਆ ਦਾ ਮੁਲਕ ਆ ਜਿਹਦਾ ਅੱਧਾ ਚਾਈਨਾ ਜਿਹੜਾ ਸੀ ਉਹ ਸੋਕੇ 'ਚ ਸੀ ਅੱਧਾ ਪਾਣੀ ਦੇ ਵਿੱਚ ਅੱਧੇ ਚਾਈਨਾ ਦੇ ਵਿੱਚ ਬਹੁਤ ਵੱਡੇ ਹੜ੍ਹ ਆਉਂਦੇ ਸੀ ਤਬਾਹੀ ਹੁੰਦੀ ਸੀ ਉਹ ਇੱਕ ਐਸਾ ਮੁਲਕ ਆ ਜਿਸ ਨੇ ਦੋਨੇ ਬੈਲੈਂਸ ਕਰ ਦਿੱਤੇ ਤੋ ਉਸ ਚੀਜ਼ ਨੂੰ ਉਹਨਾਂ ਦੇ ਇੱਕ ਮਾਡਲ ਨੂੰ ਹਿੰਦੁਸਤਾਨ ਦੇ 'ਚ ਲਿਆਉਣਾ ਚਾਹੀਦਾ ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜਿਹੜੀ ਇੰਡੋ ਚਾਈਨਾ ਵਾਰ ਹੋਈ ਹੈ ਨਾ 1962 ਦੀ ਉਹ ਇਸ ਕਰਕੇ ਹੋਈ ਆ ਕਿ ਤਿੱਬਤ ਜਿਹੜਾ ਇੱਕ ਐਸਾ ਬਹੁਤ ਬੜਾ ਸਰੋਤ ਆ ਪਾਣੀ ਦਾ ਦੁਨੀਆ ਦੇ 'ਚ ਸਭ ਤੋਂ ਵੱਡਾ ਸਰੋਤ ਆ ਦੁਨੀਆ ਦੇ ਵਿੱਚ ਪਾਣੀ ਦਾ ਉਹ ਉਹਨਾਂ ਨੇ ਕੰਟਰੋਲ ਕਰ ਲਿਆ ਚਾਈਨਾ ਵਾਲਿਆਂ ਨੇ ਔਰ ਹਿੰਦੁਸਤਾਨ ਦੇਖਦਾ ਰਹਿ ਗਿਆ ਤੋ ਬ੍ਰਹਮਪੁੱਤਰਾ ਹੁਣ ਉਹਨਾਂ ਨੇ ਉੱਪਰ ਆਪਣਾ ਬਹੁਤ ਵੱਡਾ ਦਰਿਆ ਸਭ ਤੋਂ ਵੱਡਾ ਦਰਿਆ ਇੰਡੀਅਨ ਸਬ ਕੰਟੀਨੈਂਟ ਦਾ ਹੈਗਾ ਤੁਹਾਡਾ ਗੰਗਾ ਜਿਹਦੇ 'ਚ 150 MAF ਪਾਣੀ ਅਵੇਲੇਬਲ ਹੈ ਔਰ ਅਵੇਲੇਬਲ ਸੀਗਾ ਹੁਣ ਤਾਂ ਉਹ ਘੱਟ ਗਿਆ ਔਰ ਉਹ ਪੋਲਿਊਟ ਹੋ ਰਿਹਾ ਔਰ ਬੜੀ ਮਤਲਬ ਉਸਦੀ ਤਬਾਹੀ ਹੋ ਰਹੀ ਆ ਮਤਲਬ ਇੰਨੀ ਤਬਾਹੀ ਹੋ ਰਹੀ ਆ ਜਿਸਦਾ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਜਿੰਨਾ ਤੁਸੀਂ ਉਹਨੂੰ ਪੜ੍ਹਦੇ ਹੋ ਯੂ ਕੈਨ ਜਸਟ ਕ੍ਰਾਈ ਐਂਡ ਵੀਪ ਕਿ ਕਿਸ ਕਿਸਮ ਦਾ ਇਹ ਸਿਵਿਲਾਈਜੇਸ਼ਨ ਬਚੇਗੀ ਇਹ ਸਿਵਿਲਾਈਜੇਸ਼ਨ ਬਚ ਨਹੀਂ ਸਕਦੀ ਔਰ ਉਹਦੇ ਵਿੱਚ ਜਿਹਦੇ ਵਿੱਚ ਹੁਣ ਅਖੀਰ ਦੇ ਵਿੱਚ ਮੋਦੀ ਸਾਹਿਬ ਨੇ ਉੱਥੇ ਤਬਾਹੀ ਲਿਆਂਦੀ ਆ ਜਿਹੜੇ ਫੰਕਸ਼ਨ ਕੀਤੇ ਕਰੋੜਾਂ ਬੰਦਿਆਂ ਨੂੰ ਉਹਨਾਂ ਦੇ ਜਿਹੜੇ ਤਲ ਸੀ ਉੱਥੇ ਇਸ ਕਿਸਮ ਦੇ ਜੀਵ ਜੰਤੂ ਹੁੰਦੇ ਜਿਹੜੇ ਪਾਣੀ ਪ੍ਰਿਜ਼ਰਵ ਕਰਦੇ ਆ ਉਹਨਾਂ ਦੇ ਉੱਤੇ ਔਰ ਸ਼੍ਰੀ ਨੇ ਜਮਨਾ ਦਾ ਤਬਾਹ ਕਰ ਦਿੱਤਾ 3 ਕਰੋੜ ਦਾ ਹਿੰਦੁਸਤਾਨ ਨੇ ਜੁਰਮਾਨਾ ਕੀਤਾ ਉਹਨੇ 3 ਪੈਸੇ ਨਹੀਂ ਵਾਪਸ ਕੀਤੇ ਇਹ ਸਾਧ ਸੰਤਾਂ ਤੋਂ ਬਚਾ ਲਓ ਇਸ ਮੁਲਕ ਨੂੰ ਜੇ ਬਚਾ ਸਕਦੇ ਹੋ ਪਾਣੀ ਬਚਾ ਸਕਦੇ ਹੋ ਇਹ ਸਾਧ ਸੰਤਾਂ ਤੋਂ ਬਚਾ ਲਓ ਕਿਉਂਕਿ ਇਹ ਜਿੰਨਾ ਪੋਲਿਊਸ਼ਨ ਤੇ ਜਿੰਨੀ ਕਿਸਮ ਦਾ ਗੰਧ ਉਹਨਾਂ ਦਰਿਆਵਾਂ ਦੇ ਵਿੱਚ ਪਾਉਂਦੇ ਆ ਔਰ ਤਲਾਂ ਨੂੰ ਉਹ ਪੱਥਰ ਬਣਾ ਦਿੰਦੇ ਸਾਰੇ ਸਾਧ ਸੰਤਾਂ ਨੂੰ ਅਸੀਂ ਇੱਕੋ ਕੈਟਾਗਰੀ 'ਚ ਨਹੀਂ ਮੈਂ ਕਹਿੰਦਾ ਸਾਰੇ ਇੱਕੋ ਕੈਟਾਗਰੀ ਨਹੀਂ ਨਹੀਂ ਕਰ ਸਕਦੇ ਮੈਨੂੰ ਲੱਗਦਾ ਕਈ ਇਹੋ ਜਿਹੇ ਹੈਗੇ ਜਿਹੜੇ ਚੰਗਾ ਕੰਮ ਵੀ ਕਰਦੇ ਕਿਹੜਾ ਕਰਦਾ ਸੀਚੇਵਾਲ ਨੂੰ ਨਾ ਇਹ ਪਤਾ ਨਾ ਬੀ ਪਤਾ ਨਾ ਸੀ ਪਤਾ ਉਹ ਪਖੰਡ ਕਰਦਾ ਸਾਰਾ ਸੀਚੇਵਾਲ ਮਾਡਲ ਨਹੀਂ ਪਸੰਦ ਤੁਹਾਨੂੰ ਨੋ ਨਾਟ ਐਟ ਆਲ ਜਿਹੜੇ ਇੱਥੇ ਰਾਸ਼ਟਰਪਤੀ ਉਹਨੇ ਕੀ ਕਰਤਾ ਮੈਨੂੰ ਦੱਸੋ ਉਹਨੇ ਕੀ ਕਰਤਾ ਉਹ ਆਈ ਜਾਣ ਉਹ ਪ੍ਰੋਪੇਗੰਡਾ ਹੁੰਦਾ ਉਹ ਸਰਕਾਰਾਂ ਦਾ ਇੱਕ ਪ੍ਰੋਪੇਗੰਡਾ ਹੁੰਦਾ ਸਮਜੀਤ ਸਿੰਘ ਤੁਹਾਨੂੰ ਵੀ ਪ੍ਰੋਪੇਗੰਡਾ ਲੱਗਦਾ ਹੈ
नहीं देखो पानी तो उन्हें काली बेई दे विच कुछ काम ते कीता या पर वो साडे मसले दा हल नहीं हैगा वो एक किस्म सानू केड़े मॉडल दी लोड़ है चाइना मॉडल दी लोड़ है घर छत दा पानी सी उन्हें सारा उत्थे दिखाया वीडियो ते पहला पानी जिहड़ा वो रोड़ दिंदे आ दूजे पानी तो कितना अद्धा इंच जिहड़ा वो छत तो उपर रख के पानी दा उन्होंने थले वो सारा पिंड वरतदा उन्होंने पानी खारा वो पी नहीं सकते बाहर का पानी नहीं पी सकते और उन्होंने हरियाली लिए भी यूज किया सारा साल वो पानी कहिंदी इन्ना चंगा पानी वो खूह भी दिखाया जिहड़ा घर च कढ़िया जे 60 साल पहला राजस्थान च बिल्कुल अनपढ़ लोग इस गल नूं वरत सकदे सी रेन वाटर नूं हुण इन्हां नूं की होया जिहड़े आर्कीटेक्चर क्यों नहीं तुसीं नवें तरीके नाल डिजाइन करके सारा पानी हुण तुसीं देखो किन्ना वड्डे पद्धर ते सारा रुढ़ जांदा ब्रह्मपुत्रा दी जिहड़ी गल करदे आ इन्ना वड्डा पानी हुंदा उत्थे इन्ना ज्यादा पानी आउंदा हर साल फ्लड आउंदा ਮਾਡਲ ਤਾਂ ਇਹ ਚਾਹੀਦਾ ਹੈ ਜੀ ਵੀ ਜਿਹੜਾ ਕਿਸਾਨ ਨੂੰ ਤੁਸੀਂ ਵਾਰ ਵਾਰ ਦੋਸ਼ੀ ਠਹਿਰਾਈ ਜਾਂਦੇ ਹੈ ਹੁਣ ਸ਼ਹਿਰਾਂ ਦੇ ਵਿੱਚ ਕਿਹਾ ਪਿੰਡਾਂ ਦੇ ਵਿੱਚ ਵੀ ਸਾਰੇ ਵਿਹੜੇ ਸਾਰੇ ਮਕਾਨ ਪੱਕੇ ਹੋ ਗਏ ਪਾਣੀ ਰੀਚਾਰਜ ਕਰਨ ਤੋਂ ਜਿਹੜੇ ਪੰਜਾਬ ਦੇ ਵਿੱਚ ਦਰਿਆ ਚੱਲਦੇ ਸੀ ਉਹਨਾਂ ਨੂੰ ਡੈਮ ਬਣਾ ਕੇ ਰੋਕ ਲਿਆ ਗਿਆ ਉਹ ਪਾਣੀ ਜਿਹੜਾ ਰੀਚਾਰਜ ਹੁੰਦਾ ਸੀ ਬੰਦ ਉਹ ਵੀ ਹੋ ਗਿਆ ਹੈ ਜਿਹੜੀਆਂ ਨਹਿਰਾਂ ਕੱਢੀਆਂ ਉਹ ਪੱਕੀਆਂ ਕਰਤੀਆਂ ਜਿਹੜੇ ਖੇਤਾਂ ਨੂੰ ਖਾਲੇ ਜਾਂਦੇ ਉਹ ਪੱਕੇ ਕਰਤੇ ਮੈਨੂੰ ਤਾਂ ਇਹ ਸਰਕਾਰਾਂ ਤੋਂ ਸਮਝ ਨਹੀਂ ਲੱਗਦੀ ਵੀ ਇੱਕ ਪਾਸੇ ਕਹਿੰਦੇ ਪਾਣੀ ਰੀਚਾਰਜ ਕਰੋ ਦੂਜੇ ਪਾਸੇ ਰੀਚਾਰਜ ਕਰਨ ਦੇ ਸੋਮੇ ਆ ਜਿਹੜੇ ਕੱਚੀਆਂ ਨਹਿਰਾਂ ਕੱਚੇ ਖਾਲੇ ਜੇ ਉਹ ਚੱਲਦੇ ਸੀ ਤਾਂ ਉਹ ਪਾਣੀ ਦਾ ਰੀਚਾਰਜ ਹੁੰਦਾ ਸੀ ਇਹਨਾਂ ਨੇ ਉਹ ਬਚਾਉਣ ਵਾਸਤੇ ਹੁਣ ਕਹਿੰਦੇ ਆ ਟੋਬੇ ਦੁਬਾਰਾ ਪੱਟੋ ਵੀ ਦੂਜਾ ਮਸਲਾ ਹੈਗਾ ਜਿਹੜੀ ਗੱਲ ਚੱਲਦੀ ਹੈ ਦਰਖਤਾਂ ਦੀ ਕਿ ਦਰਖਤ ਲਾਓ ਪੰਜਾਬ ਦੇ ਵਿੱਚ ਕਿੱਡਾ ਬੜਾ ਸਕੈਂਡਲ ਹੈ ਜੇ ਸਰਕਾਰ ਕੱਢਣਾ ਚਾਹਵੇ ਜਦ ਵਣ ਮਹਾਂ ਉਤਸਵ ਹੁਣ ਸ਼ੁਰੂ ਕਰ ਦੇਣਾ ਵੀ ਵਣ ਮਹਾਂ ਉਤਸਵ ਬਣਾਓ ਜਿੱਥੇ ਕੋਈ ਵੀ ਆਈ ਪੀ ਇਸ ਸਾਲ ਦਰਖਤ ਲਾ ਕੇ ਆਉਂਦਾ ਉਹ ਅਗਲੇ ਸਾਲ ਉਸੇ ਟੋਏ 'ਚ ਫੇਰ ਲਾਉਂਦਾ ਇਹ ਕਰੋੜਾਂ ਰੁਪਏ ਦਾ ਸਕੈਂਡਲ ਬਹੁਤ ਬਹੁਤ ਗੰਭੀਰ ਸਵਾਲ ਹੈ ਜੇ ਅਸੀਂ ਕੱਢਿਆ ਜਾਵੇ ਬੂਟੇ ਲਾਣੇ ਤਾਂ ਪਏ ਉਹਨਾਂ ਦੀ ਸਾਂਭ ਸੰਭਾਲ ਕਿੰਨੀ ਕਰਦੇ ਉਹ ਬੰਦ ਹੈ ਕਿ ਉਹਨਾਂ ਦਾ ਬੰਦਾ ਕੀ ਉਦੋਂ ਬਾਅਦ ਇਹ ਬਹੁਤ ਗੰਭੀਰ ਸਵਾਲ ਹੈਗਾ ਬਈ ਮੈਂ 250 ਬੂਟਾ ਕਿਹਾ ਇੱਕ ਬਿਜਲੀ ਦਫ਼ਤਰ 'ਚ ਲਵਾਉਣ ਨੂੰ ਮੈਂ ਲਵਾਇਆ 250 ਵਿੱਚੋਂ ਅੱਜ ਮੈਨੂੰ ਇੱਕ ਵੀ ਦਿਖਦਾ ਨਹੀਂ ਵੀ ਉੱਥੇ ਕਿੱਥੇ ਡੱਟ ਕਰਕੇ ਕਿ ਇਹਨਾਂ ਨੇ ਕੱਚੇ ਖਾਲਿਆਂ ਦੀ ਗੱਲ ਕੀਤੀ ਵੀਆਈਪੀ ਜਾਂਦੇ ਹੋ ਵੀਆਈਪੀ ਕਿਉਂ ਨਹੀਂ ਪੁੱਛਦੇ ਦੂਏ ਸਾਹਿਬ ਨੇ ਬਿਲਕੁਲ ਠੀਕ ਹੈ ਬਹੁਤ ਵੱਡਾ ਇਹਨਾਂ ਨੇ ਜਿਹੜਾ ਸਵਾਲ ਕਰਿਆ ਪਹਿਲਾਂ ਮੈਂ ਉਸ ਪਾਸੋਂ ਜਾਊਂਗਾ ਦੋਨੇ ਚੀਜ਼ਾਂ ਜਿਹੜੀਆਂ ਨੇ ਇੱਕ ਤਾਂ ਜਿਵੇਂ ਫੈਮਿਲੀ ਪਲੈਨਿੰਗ ਦਾ ਹਰ ਘਰ ਦੇ ਵਿੱਚ ਇਹਨਾਂ ਨੇ ਆਪਦੇ ਵੱਲੋਂ ਤਾਂ ਸਟੈਂਡਰਡਾਈਜੇਸ਼ਨ ਕਰਤੀ ਸੀ ਤੇ ਇਨਾਮ ਵੀ ਮਿਲਿਆ ਦੇਸ਼ ਨੂੰ 1950 ਪੰਜਾਬ ਨੂੰ 1984-85 'ਚ 2.5 ਕਰੋੜ ਦਾ ਅੱਜ ਜਿਹੜਾ 34 ਸੈਕਟਰ ਦਫ਼ਤਰ ਬਣੇ ਉਸੇ ਪੈਸੇ ਨਾਲ ਬਣੇ ਅਤੇ ਪਰ ਬਰਥ ਰੇਟ ਉਹੀ ਰਿਹਾ ਇੱਦਾਂ ਹੀ ਮੈਂ ਹੱਸਦਾ ਸੀ ਸੈਕਟਰੀ ਨੂੰ ਮੈਂ ਕਿਹਾ ਪੰਜਾਬ ਦੀ ਧਰਤੀ ਦਾ 1 ਇੰਚ ਵੀ ਨਹੀਂ ਬਚਾ ਬਿਨਾਂ ਦਰਖਤਾਂ ਦੇ ਜਿਹੜੇ ਜੰਗਲਾਤ ਦੇ ਜੇ ਦਰਖਤਾਂ ਦਾ ਹਿਸਾਬ ਲਾ ਲਈ ਵੀ ਇੰਨੇ ਦਰਖਤ ਲਾ ਤੇ ਸੋ ਇਹ ਗੱਲ ਸੱਚੀ ਹੈ ਪਾਣੀ ਦੀਆਂ ਨਹਿਰਾਂ ਦਾ ਅਸੀਂ ਕੀ ਕਰਦੇ ਹਾਂ ਅਸੀਂ ਟੈਕਨੋਲੋਜੀ ਨੂੰ ਅੰਨੇ ਵਾ ਲੈਂਦੇ ਹਾਂ ਮੈਂ ਜਿਹੜੀ ਗੱਲ ਕਹਿਣਾ ਕਿਉਂ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਪਾਸੇ ਪਾਣੀ ਵਾਲੇ ਪਾਸੇ ਜਾਵਾਂਗਾ ਅੰਮ੍ਰਿਤਸਰ ਦੇ ਵਿੱਚ ਇੱਕ ਮਜੀਠਾ ਏਰੀਆ ਹੈ ਉੱਥੇ ਅਸੀਂ ਕੀਤਾ ਕਿ ਆਹ ਜਿਹੜਾ ਹੋਣਾ ਨਾ ਵੀ ਘਰਾਂ 'ਚ ਸ਼ੌਚਾਲੇ ਬਣਾਓ ਸਵੱਛ ਭਾਰਤ ਉੱਥੇ ਜੀ ਕੱਚੇ ਪਿੱਚ ਬਣਾ ਬਣਾ ਕੇ ਸ਼ੌਚਾਲੇ ਬਣਾ ਤੇ ਕਹਿਤਾ ਵੀ 1 ਫੁੱਟ ਦੀ ਦੂਰੀ ਚਾਹੀਦੀ ਹੈ ਉਹ ਕੀ ਕਹਿੰਦਾ ਵੀ ਤੁਹਾਡਾ ਨਲਕਾ ਇੱਧਰ ਹੈ ਤੁਸੀਂ ਇੱਧਰ ਲਾ ਲਓ ਇਹ ਦੇਖੇ ਨਹੀਂ ਵੀ ਦੂਜੇ ਦੇ ਘਰ ਦਾ ਨਲਕਾ ਉੱਥੇ ਹੈ ਉਸ ਕੁੰਜੇ 'ਚ ਸਾਰੇ ਲੋਕਾਂ ਦੇ ਪੇਟ 'ਚ ਕੀੜੇ ਜ਼ਿਆਦਾ ਹੋ ਗਏ ਜਦ ਅਸੀਂ ਟੈਕਨੋਲੋਜੀ ਨੂੰ ਅਸੀਂ ਵਿਗਿਆਨ ਨੂੰ ਬਿਨਾਂ ਟੋਟਲ ਸਟੱਡੀ ਦੇ ਇੱਕ ਮਕੈਨੀਕਲ ਲਾਗੂ ਕਰਦਾ ਇਹੀ ਨਹਿਰਾਂ ਦਾ ਹੋਇਆ ਵਰਲਡ ਬੈਂਕ ਨੇ ਸਕੀਮ ਦਿੱਤੀ ਕਿਉਂਕਿ ਪਾਣੀ ਪੰਜਾਬ ਦਾ ਖੋਲਿਆ ਸੀ ਵਰਲਡ ਬੈਂਕ ਨੇ ਸਕੀਮ ਦਿੱਤੀ ਲਾਈਨਿੰਗ ਕਨਾਲ ਲਾਈਨਿੰਗ ਡਿਵੀਜ਼ਨ ਕ੍ਰੀਏਟ ਕਰਤੇ ਪੱਕੀਆਂ ਨਹਿਰਾਂ ਪੱਕੇ ਖਾਲੇ ਕਹਿੰਦੇ ਜੇ ਪਾਣੀ ਉੜ ਬਣਾ ਜਾਂਦਾ ਹੈ ਐਵੈਪੋਰੇਸ਼ਨ ਬਹੁਤ ਹੋ ਜਾਂਦੀ ਹੈ ਸਲੋਅ ਆਏ ਦੀ ਸਪੀਡ ਸਲੋਅ ਹੈ ਟੇਲ 'ਤੇ ਪਾਣੀ ਜਾਂਦਾ ਨਹੀਂ ਇਹ ਸਾਰੇ ਗੱਪ ਸੀਗੇ ਇਹਦੇ ਨਾਲ ਪਾਣੀ ਧਰਤੀ 'ਚ ਸੀਪੇਜ ਹੁੰਦਾ ਸੀ ਜਿਹੜਾ ਸਿਮਦਾ ਸੀ ਪਾਣੀ ਹਾਂ ਉਹ ਸਿਮਣਾ ਟੋਟਲ ਬੰਦ ਹੋ ਗਿਆ ਸਾਰੀਆਂ ਨਹਿਰਾਂ ਮੰਨਿਆ ਭਾਖੜਾ ਨਹਿਰ ਪੱਕੀ ਹੋਣੀ ਚਾਹੀਦੀ ਹੈ ਮੰਨਿਆ ਇਸ ਵਾਈ ਐਲ ਜੇ ਬਣਦੀ ਤਾਂ ਪੱਕੀ ਹੋਣੀ ਚਾਹੀਦੀ ਹੈ ਜੇ ਨਾ ਹੀ ਬਣਦੀ ਉਹ ਵੱਖਰੀ ਗੱਲ ਹੈ ਵੱਡੀਆਂ ਨਹਿਰਾਂ ਦੀ ਗੱਲ ਠੀਕ ਹੈ ਸੂਏ ਕਰਸੀਆਂ ਖਾਲੇ ਤੁਸੀਂ ਖੇਤਾਂ ਦੇ ਖਾਲੇ ਪੱਕੇ ਕਰਾਤੇ ਪਾਣੀ ਦੇ ਤੁਸੀਂ ਕਿੱਥੋਂ ਆਸ ਕਰਦੇ ਹੋ ਵੀ ਪਾਣੀ ਧਰਤੀ 'ਚ ਜਾਊਗਾ ਪਿੰਡਾਂ ਦੇ ਟੋਭੇ ਤੁਸੀਂ ਬੰਦ ਕਰਤੇ ਦਰਖਤ ਤੁਸੀਂ ਵੜਤੇ ਜਿਹੜੇ ਧਰਤੀ 'ਚ ਪਾਣੀ ਲੈ ਕੇ ਜਾਂਦੇ ਨੇ ਸਾਰੇ ਘਰ ਸਾਰੀਆਂ ਬਿਲਡਿੰਗਾਂ ਸਾਰੇ ਸਕੂਲ ਤੁਸੀਂ ਪੱਕੇ ਕਰਤੇ ਜਿਹੜਾ ਪਾਣੀ ਜਾਣਾ ਸੀ
ਤੇ ਪਾਣੀ ਤੁਸੀਂ ਕਿੱਥੋਂ ਆਇਆ ਆਪੇ ਫਾਥੀਏ ਤੈਨੂੰ ਕੌਣ ਬਚਾਵੇ ਉਹ ਨਲਕਾ ਦੇਖ ਰਹੇ ਹੋ ਤੁਸੀਂ ਸਾਹਮਣੇ ਨਲਕਾ ਦੇਖ ਰਹੇ ਹੋ ਗਰਗ ਸਾਹਿਬ ਹਾਂ ਹਾਂ ਮੈਂ ਬੋਕੀ ਨਾਲ ਪਾਣੀ ਪੀਂਦਾ ਰਿਹਾ ਉੱਥੇ ਹੁਣ ਮੈਂ ਦੁਬਾਰਾ ਪੀ ਸਕਦਾ ਠੀਕ ਹੈ ਦੁਬਾਰਾ ਪੀ ਸਕੂੰਗਾ ਨਹੀਂ ਅਜੇ ਨਹੀਂ ਆਣਾ ਅਜੇ ਨਹੀਂ ਆਣਾ ਇਸ ਪਾਸੇ ਜਾਣਾ ਪਏਗਾ ਸਾਨੂੰ ਕੀ ਦੇਖਣਾ ਹੁੰਦਾ ਇੱਕ ਗੱਲ ਅਸੀਂ ਕਹਿੰਦਾ ਡੋਂਟ ਥਰੋ ਦੀ ਬੇਬੀ ਵਿਦ ਦੀ ਬਾਥ ਵਾਟਰ ਯਾਨੀ ਕਿ ਬੱਚੇ ਨੂੰ ਇੱਕ ਟੱਬ ਹੈ ਉਹ 'ਚ ਬੱਚਾ ਨਲਾਇਆ ਜਾ ਰਿਹਾ ਪਾਣੀ ਹੋ ਗਿਆ ਗੰਦਾ ਜਿਹੜਾ ਨਵਾਂ ਬੰਦਾ ਆਉਂਦਾ ਉਹ ਬਿਨਾਂ ਦੇਖੇ ਕਿ ਇਹਦੇ 'ਚ ਬੱਚਾ ਵੀ ਹੈ ਉਹ ਕਹਿੰਦਾ ਮੈਂ ਵਿਗਿਆਨੀ ਆ ਗੰਦਾ ਪਾਣੀ ਆ ਸੁੱਟ ਦਿਉ ਉਹ ਸਣੇ ਟੱਬ ਸਣੇ ਬੱਚੇ ਸਭ ਕੁਝ ਸੁੱਟ ਦਿੰਦਾ ਜਿਹੜਾ ਪੁਰਾਤਨ ਪੰਥੀ ਹੈ ਉਹ ਕਹਿੰਦਾ ਨਾ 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 ਜੋ ਢਿੱਲੋਂ ਸਾਹਮਣੇ ਜਿਵੇਂ ਗੱਲ ਕਰੀਏ ਇਹ ਤਾਂ ਸਾਡਾ ਗੰਗਾ ਮਈਆ ਦਾ ਪਾਣੀ ਹੈ ਇਹ ਤਾਂ ਬੜਾ ਉਹ ਗੰਦੇ ਪਾਣੀ 'ਚ ਨਿਭਾਈ ਜਾਂਦਾ ਅਸਲ 'ਚ ਤਰਕ ਸੋਚ ਵਿਗਿਆਨਕ ਸੋਚ ਇਹ ਹੈ ਕਿ ਬੱਚੇ ਨੂੰ ਵਿੱਚੋਂ ਕੱਢੋ ਪਾਣੀ ਡੋਲੋ ਟੱਬ ਧੋ ਤਾਜ਼ਾ ਪਾਣੀ ਵਿੱਚ ਹੋਰ ਪਾਓ ਅਤੇ ਬੱਚੇ ਨੂੰ ਨਲਾਓ ਇਹ ਅਸੀਂ ਕਰਿਆ ਨਹੀਂ ਕਿ ਅਸੀਂ ਪੁਰਾਣੀ ਟੈਕਨੋਲੋਜੀ ਜਿਹੜੀਆਂ ਸਾਡੇ ਕਲਚਰ 'ਚ ਚੰਗੀਆਂ ਗੱਲਾਂ ਸੀ ਉਹਨੂੰ ਅੱਗੇ ਲੈ ਕੇ ਜਾਈਏ ਜਿਹੜੀਆਂ ਨਾਲ ਉਹਦੇ ਸਾਡੇ ਵਿਕਾਸ 'ਚ ਰੋਕ ਪੈ ਰਹੀ ਆ ਉਹਨਾਂ ਨੂੰ ਛੱਡ ਕੇ ਨਵੀਂ ਟੈਕਨੋਲੋਜੀ ਨੂੰ ਉਹਦੇ 'ਤੇ ਲਾਗੂ ਕਰੀਏ ਇਹ ਦੋਨੇ ਗੱਲਾਂ ਮੈਂ ਤੁਹਾਨੂੰ ਇੱਕ ਲਾਈਨ ਦੇ ਉੱਤੇ ਕਹਾਂਗਾ ਛੋਟੀ ਜੀ ਕਿਵੇਂ ਲਾਗੂ ਹੁੰਦੀ ਹੈ ਮੇਰੇ ਅਨਪੜ੍ਹ ਮਾਤਾ ਜੀ ਕਿਹਾ ਕਰਨ ਸਾਨੂੰ ਵੀ ਪੁੱਤ ਜ਼ਿਆਦਾ ਜ਼ਖਮ ਨਾ ਅੰਗੂਰ ਆ ਜਾਂਦਾ ਉਦੋਂ ਫਿਰ ਇਹਨੂੰ ਛੇੜੀਂਦਾ ਨਹੀਂ ਇਹਦੇ ਪੱਟੀ ਕਰਨ ਦੀ ਲੋੜ ਨਹੀਂ ਮੈਂ ਇਹਦੇ ਸਰਜਨ ਅਸੀਂ ਰੋਜ਼ ਪੱਟੀਆਂ ਕਰਦੇ ਲਾਹ ਕੇ ਪੱਟੀਆਂ ਸੁੱਟ ਦੇਣੀਆਂ ਦੁਬਾਰਾ ਕਰਨੀਆਂ ਉਹ ਜ਼ਖਮ ਹੌਲੀ ਹੌਲੀ ਸਾਨੂੰ ਪਤਾ ਲੱਗਿਆ ਵੀ ਪੱਟੀ ਤਾਂ ਲੋੜ ਹੀ ਨਹੀਂ ਇੱਕ ਵਾਰੀ ਪੱਟੀ ਕਰੀ ਹੋਈ ਆ ਮੁੜ ਕੇ ਆਪੀ ਜਾਂ ਠੀਕ ਉਦੋਂ ਲਾਹੋ ਕਿਉਂਕਿ ਜਿੰਨੀ ਕੁ ਉਹ ਹੀਲਿੰਗ ਹੁੰਦੀ ਸੀ ਉੰਨੀ ਉਹ ਪੱਟੀ ਨਾਲ ਲਾ ਦਿੰਦੇ ਸੀ ਹਾਈਡਰੋਜਨ ਪਰਆਕਸਾਈਡ ਪਾ ਪਾ ਕੇ ਹੁਣ ਉਹ ਬੰਦ ਹੋਈ ਹੋਈ ਹੈ ਸੋ ਅਸੀਂ ਹੌਲੀ ਹੌਲੀ ਜਾਂ ਦੇਖਦੇ ਹਾਂ ਕਿਸੇ ਗੱਲ ਨੂੰ ਵੀ ਲੋਕ ਐਂ ਕਿਉਂ ਕਰਦੇ ਸੀ ਰਾਜਸਥਾਨ 'ਚ ਪਾਣੀ ਅਸੀਂ ਇੱਕੋ ਵਾਟਰ ਲਿਟਰੇਸੀ ਦਾ ਕਰਿਆ 2014 'ਚ ਪੂਰੇ ਪੰਜਾਬ ਦੇ ਵਿੱਚ ਪ੍ਰੋਜੈਕਟ ਲੈਕਚਰ ਹੋਰ ਰਾਜਸਥਾਨ ਨੇ ਮੇਰੇ ਕੋਲ ਸੀੜੀਆਂ ਪਈਆਂ ਨੇ ਵੀ ਕਿਵੇਂ ਉਹ ਪਾਣੀ ਨੂੰ ਬਚਾਉਂਦੇ ਆ ਹਿਮਾਚਲ 'ਚ ਕਿੰਨੇ ਲੋਕਾਂ ਨੇ ਪੀਣ ਦਾ ਪਾਣੀ ਬਚਾਇਆ ਹੁੰਦਾ ਸੀ ਬਾਰਕ ਦਾ ਪਾਣੀ ਉੱਥੇ ਇਕੱਠਾ ਕਰ ਲੈਂਦੇ ਸੀ ਉੱਥੇ ਕੱਢਦੇ ਸੀ ਸੋ ਅਸੀਂ ਸਾਡੇ ਟ੍ਰੈਡੀਸ਼ਨਲ ਪ੍ਰੈਕਟਿਸ ਬੰਦ ਕਰਤੀਆਂ ਉਹਦਾ ਅਲਟਰਨੇਟ ਜਿਹੜਾ ਦੇਣਾ ਸੀ ਰਵਾਇਤੀ ਪ੍ਰੈਕਟਿਸ ਦਾ ਉਹ ਅਸੀਂ ਦਿੱਤਾ ਨਹੀਂ ਇਸ ਕਰਕੇ ਅਸੀਂ ਫਸ ਗਏ ਦੇਖੋ ਮੈਂ ਇੱਕ ਗੱਲ ਸੁਜੈਸ਼ਨ ਦੇ ਰਿਹਾ ਤੁਹਾਡੇ ਰਾਹੀਂ ਸਰਕਾਰ ਨੂੰ ਦੇ ਰਿਹਾ ਕਿਉਂਕਿ ਤੁਹਾਡੇ ਤਾਂ ਵਸ ਦੀ ਰੱਗ ਸਾਡੇ ਤਾਂ ਵਸ ਦਾ ਰੋਗ ਨਹੀਂ ਜਿਹੜੀਆਂ ਕੈਨਾਲਸ ਆ ਉਹਦੇ ਆਲੇ ਦੁਆਲੇ ਕਾਫੀ ਜ਼ਮੀਨ ਜਿਹੜੀ ਹੁੰਦੀ ਆ ਸਰਕਾਰ ਦੀ ਹੁੰਦੀ ਹੈ ਇਸੇ ਤਰੀਕੇ ਨਾਲ ਰੇਲਵੇ ਲਾਈਨ ਆ ਉਹਦੇ ਦੋਨੇ ਪਾਸੇ ਸਰਕਾਰ ਦੀ ਬਹੁਤ ਸਾਰੀ ਜ਼ਮੀਨ ਹੈਗੀ ਉਹ ਜ਼ਮੀਨਾਂ ਨੂੰ ਤੁਸੀਂ ਖਾਲੇ ਬਣਾ ਦਿਓ ਉਹਦੇ 'ਚ ਪਾਣੀ ਜਿਹੜਾ ਹੈਗਾ ਰੇਨ ਵਾਟਰ ਉਹਦੇ ਵਿੱਚ ਆ ਜਾਏਗਾ ਉਹਦੇ ਨਾਲ ਸੀਪੇਜ ਹੋਏਗੀ ਉਸ ਦੇ 'ਚ ਕਿਸੇ ਦਾ ਕੋਈ ਡਿਸਪਿਊਟ ਨਹੀਂ ਕਿਸੇ ਦਾ ਕੋਈ ਰੌਲਾ ਨਹੀਂ ਕਿਸੇ ਦਾ ਕੋਈ ਗੌਲਾ ਨਹੀਂ ਸੈਂਟਰ ਵੀ ਚਾਹੇ ਇਸ ਚੀਜ਼ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਅੰਡਰਗਰਾਊਂਡ ਵਾਟਰ ਆ ਉਸ ਨੂੰ ਤੁਸੀਂ ਦੁਬਾਰਾ ਭਰ ਸਕਦੇ ਹੋ ਇਸ ਪ੍ਰੋਸੈਸ ਦੇ ਰਾਹੀਂ ਚਾਹੇ ਉਹਨੂੰ ਕਿੰਨੇ ਸਾਲ ਲੱਗਣ ਸਾਨੂੰ ਆਪਦੀ ਨੀਤੀ ਦੇ ਸੁਧਾਰ ਕਰਨਾ ਪਊਗਾ ਨਹਿਰਾਂ ਤੇ ਸੜਕਾਂ ਦੇ ਦੁਆਲੇ ਮਨਰੇਗਾ ਰਾਹੀਂ ਦਰਖਤ ਲਗਵਾ ਦਿਓ ਦਰਖਤ ਲਗਵਾ ਦਿਓ ਤੇ ਟੋਬੇ ਉਹਦੇ ਨਾਲ ਖਾਲੇ ਬਣਾ ਦਿਓ ਕੱਚੇ ਜਿਹਦੇ 'ਚ ਪਾਣੀ ਖੜਾ ਰਹੇ ਔਰ ਉਹ ਪਾਣੀ ਹੋਵੇ ਰੇਨ ਵਾਟਰ ਪੂਰੇ ਹਿੰਦੁਸਤਾਨ ਦਰਖਤ ਲੱਗ ਜਾਣਗੇ ਸਾਰੇ ਹਿੰਦੁਸਤਾਨ 'ਚ ਕੀ ਤੁਸੀਂ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦਾ ਜਿਹੜਾ ਪਾਣੀ ਆ ਉਹ ਰੀਸਾਈਕਲ ਹੋ ਜਾਏਗਾ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜਿਸ ਵਕਤ 1956 ਦੇ ਵਿੱਚ ਇੰਡਸ ਵਾਟਰ ਟ੍ਰੀਟੀ ਹੋਈ ਮਿਸਟਰ ਲਿਲੀਅਨ ਸੀ ਉਹ ਜਿਹੜਾ ਬਹੁਤ ਬੜਾ ਆਫੀਸਰ ਸੀ ਵਰਲਡ ਬੈਂਕ ਦਾ ਉਹਨੇ ਕਿਹਾ ਸੀ ਵੀ ਤੁਸੀਂ ਰਾਜਸਥਾਨ 'ਚ ਨਾ ਪਾਣੀ ਲੈ ਕੇ ਜਾਓ ਕਿਉਂਕਿ 40% ਪਾਣੀ ਵੈਪੋਰੇਸ਼ਨ ਅਤੇ ਸੀਪੇਜ ਦੇ ਨਾਲ ਖਤਮ ਹੋ ਜਾਏਗਾ 60% ਹੀ ਬਾਕੀ ਰਹੇਗਾ ਇਹ ਉਹਦੀ ਰਿਪੋਰਟ ਆ ਮੈਂ ਕੋਟ ਕੀਤੀ ਵੀ ਕਿਤਾਬ ਠੀਕ ਹੈ ਪ੍ਰਸਮਨਜੀਤ ਸਿੰਘ ਕਿਸਾਨੀ 'ਤੇ ਬਹੁਤ ਸਵਾਲ ਉੱਠਦੇ ਆ ਇੰਡਸਟਰੀ 'ਤੇ ਵੀ ਸਵਾਲ ਉੱਠੇ ਹੈਗੇ ਆ ਜਿਹੜਾ ਸਾਡਾ ਅਰਬਨ ਏਰੀਆ ਹੈਗਾ ਉਹ ਪਾਣੀ ਦੀ ਵੇਸਟੇਜ ਨਹੀਂ ਕਰਦਾ ਗਾ ਅਸੀਂ ਉਹਨਾਂ ਬਾਰੇ ਗੱਲ ਨਹੀਂ ਕਰਦੇ ਉਹਨਾਂ ਨੂੰ ਜਾਗਰੂਕ ਕਿਵੇਂ ਕੀਤਾ ਜਾਊਗਾ ਬਿਲਕੁਲ ਬਹੁਤ ਜ਼ਿਆਦਾ ਕਰਦਾ ਹੈ ਜਿਹੜੇ WHO ਨੇ ਸਟੈਂਡਰਡ ਫੇਸ ਕੀਤੇ ਹੋਏ ਆ ਉਹ ਮੇਰਾ ਖਿਆਲ 2 ਕੁ ਬਾਲਟੀਆਂ 50 ਕੁ ਲੀਟਰ ਦੇ ਜਿਹੜੇ ਪਾਣੀ ਦੇ ਟੋਟਲ ਵੀ ਇਹਦੇ 'ਚ ਬੰਦੇ ਨੂੰ ਇਹਦੇ ਨਾਲ ਇੱਕ ਵੱਧ ਤੋਂ ਵੱਧ ਸ਼ਹਿਰ ਦੇ ਵਿੱਚ ਸਰ ਸਕਦਾ ਅਸੀਂ ਉਹਦੇ ਨਾਲ ਕਈ ਗੁਣਾ ਜ਼ਿਆਦਾ ਇਸ ਵੇਲੇ ਪਾਣੀ ਨੂੰ ਵੇਸਟ ਕਰ ਰਹੇ ਹਾਂ ਅਤੇ ਇਹ ਜਿਹੜੀ ਕੌਂਸ਼ੀਅਸਨੈਸ ਜੇ ਆ ਜਾਵੇ ਨਾ ਤਾਂ ਉਹਦੇ ਨਾਲ ਪਾਣੀ ਸਾਡਾ ਕਾਫੀ ਬਚ ਸਕਦਾ ਪਰ ਜਿਹੜੀਆਂ ਅਲਾਰਮਿੰਗ ਬੈਲ ਹੁਣ ਵੱਜੀਆਂ ਆ ਇਹਦੇ ਨਾਲ ਲੋਕਾਂ ਨੇ ਸੋਚਣਾ ਜ਼ਰੂਰ ਸ਼ੁਰੂ ਕੀਤਾ ਇੱਕ ਹੈਗਾ ਕਿ ਜਿਹੜਾ ਪਾਣੀ ਹੈ ਸਾਡਾ ਉਹਨੂੰ ਬਚਾਇਆ ਕਿਵੇਂ ਜਾਵੇ ਇੱਕ ਹੈਗਾ ਅਤੇ ਜਿਹੜਾ ਪਾਣੀ ਆ ਉਹਨੂੰ ਖਰਾਬ ਹੋਣ ਤੋਂ ਫਾਰ ਇੰਸਟੈਂਸ ਹੁਣ ਜਿਹੜੀ ਨਿਮਾਮੀ ਗੰਗਾ ਆ ਉਹ ਕਿੱਡਾ ਵੱਡਾ 3,000 ਕਰੋੜ ਤੋਂ ਉੱਪਰ ਪ੍ਰੋਜੈਕਟ ਆ ਅਜੇ ਵੀ ਉਹਦੇ 70% ਪਾਣੀ ਇਹੋ ਜਿਹਾ ਜਿਹੜਾ ਨਹਾਉਣ ਦੇ ਕਾਬਿਲ ਵੀ ਨਹੀਂ ਹੈਗਾ ਪੀਣ ਦੀ ਤਾਂ ਗੱਲ ਛੱਡੋ 5% ਪਾਣੀ ਹੈ ਜਿਹੜਾ ਸਾਫ਼ ਹੋਇਆ 95% ਪਾਣੀ ਅਜੇ ਬਹੁਤ ਗੰਦਾ ਪਾਣੀ ਆ ਉਹ ਹੋ ਕਿਉਂ ਰਿਹਾ ਕਿਉਂਕਿ ਜਿਨ੍ਹਾਂ ਤੋਂ ਪੈਸੇ ਲੈਣੇ ਫੰਡ ਲੈਣੇ ਜਿਨ੍ਹਾਂ ਨਾਲ ਇਲੈਕਸ਼ਨ ਲੜਨੀਆਂ ਉਹ ਹੀ ਸਾਰਾ ਕੁਝ ਗੰਦਾ ਕਰੀ ਜਾਂਦੇ ਆ ਕੱਲ੍ਹ ਦੀਆਂ ਰਿਪੋਰਟਾਂ ਆਈਆਂ ਉਹ ਜਿਹੜਾ ਘੋੜਾ ਨਾਲ ਹੈ ਅਤੇ ਫਲਾਨਾ ਨਾਲ ਉਹ ਬੰਦਾ ਇੱਕ ਡਾਕਟਰ ਹੈ ਉਹਨੇ ਬੈਠ ਕੇ ਇੰਟਰਵਿਊ ਦਿੱਤੀ ਹੈ ਸਾਰੀ ਕਿ ਆਹ ਦੇਖੋ ਪਾਣੀ ਦਿਖਾਇਆ ਕਿਹੜਾ ਕਿਹੜਾ ਗੰਦਾ ਬਿਲਕੁਲ ਰਾਤ ਦੀ ਨਿਊਜ਼ ਇਸ ਕਰਕੇ KP ਸਿੰਘ
ਜਿਹੜੀ ਇਮਾਨਦਾਰੀ ਜਿਹੜੀ ਕਿੱਥੋਂ ਲਿਆਦੀ ਜਾਵੇ ਸਾਡੇ ਰਾਜਨੀਤਿਕ ਲੋਕਾਂ 'ਚ, ਜਿਹੜੀ ਤੁਸੀਂ ਗੱਲ ਕਹੀ ਸੀ ਇੰਡਸਟਰੀ ਦੀ, ਉਹ ਇੰਸਪੈਕਟਰ ਜਾਂਦੇ ਆ ਜਿਹੜੇ ਪੋਲਿਊਸ਼ਨ ਕੰਟਰੋਲ ਵਾਲੇ ਪੈਸੇ ਲੈ ਕੇ ਆ ਜਾਂਦੇ ਆ, ਅੱਜ ਸਾਰੇ ਸਾਡੇ ਅੱਖਾਂ 'ਚ ਵੇਖਣ, ਸਾਡੇ ਕੋਲ ਇੰਨੇ ਸਮਰੱਥ ਲੋਕ ਹੈਗੇ ਆ, ਇੰਨੇ ਸਮਰੱਥ ਵਿਗਿਆਨੀ ਹੈਗੇ ਆ ਜਿਹੜੇ ਕਿ ਸਾਰੇ ਸਿਸਟਮ ਨੂੰ ਦਰੁਸਤ ਬਿਲਕੁਲ ਲੈ ਗਏ ਆ, ਬਹੁਤ ਉਹਨਾਂ ਨੂੰ ਕਰਨ ਕੌਣ ਨਹੀਂ ਦੇ ਰਿਹਾ, ਰਿਪੋਰਟਾਂ ਬਣਦੀਆਂ ਸਾਰਾ ਕੁਝ ਹੁੰਦਾ ਜਾ ਕੇ ਫਾਈਲਾਂ 'ਚ। ਥੋੜੀ ਸਾਹਿਬ ਲਾਸਟ ਪੁਆਇੰਟ ਫਟਾਫਟ ਪਲੀਜ਼। ਇਹ ਗੱਲ ਚੱਲਦੀ ਆ ਜੀ ਅੱਜ ਦਾ ਜਿਹੜਾ ਦਿਵੇਚ ਆ ਉਹ ਸਿਰਫ ਪੰਜਾਬ ਦਾ ਪਾਣੀ ਕਿੱਕਣ ਬਚਾਉਣਾ ਹੈ, ਪੰਜਾਬ ਦੇ ਉੱਪਰ ਤਾਂ ਆਪਾਂ ਗੱਲੇ ਨਹੀਂ ਕਰਦੇ, ਜੇ ਪੰਜਾਬ ਦਾ ਪਾਣੀ ਬਚਾਉਣਾ, ਜੀਰੀ ਨੂੰ ਆਪਾਂ ਬੰਦ ਕਰਨਾ, ਕਹਿੰਦੇ ਆ ਜੀਰੀ ਪਾਣੀ ਮੁਕਾਉਂਦੀ ਹੈ, ਤਾਂ ਸਰਕਾਰ ਨੂੰ ਮੁਸ਼ਕਿਲ ਹੈ ਕੁਛ ਨਹੀਂ ਹੈ, ਬਾਕੀ ਫਸਲਾਂ ਛੋਟੀਆਂ ਫਸਲਾਂ ਦਾ ਰੇਟ ਫਿਕਸ ਕਿਉਂ ਨਹੀਂ ਕਰਦੇ, ਐਮਐਸਪੀ ਹੋਣੀ ਚਾਹੀਦੀ, ਅਸੀਂ ਆਪਣੇ ਆਪ ਹੀ ਛੱਡ ਜਾਈਏ, ਉਹਦੇ ਮੁਤਾਬਕ ਭਾਅ ਵੀ ਮਿਲਣਾ ਚਾਹੀਦਾ, ਨਹੀਂ ਇਕੱਲੇ ਫਿਕਸ ਹੋਣਾ ਚਾਹੀਦਾ, ਭਾਅ ਮਿਲਣਾ ਵੀ ਚਾਹੀਦਾ। ਦੂਜਾ ਮਸਲਾ ਜਿਹੜਾ ਮੈਂ ਕਹਿਣਾ ਚਾਹੁੰਦਾ ਹਾਂ ਵੀ ਪੰਜਾਬ ਦਾ ਸਾਰਾ ਹੀ ਪਾਣੀ ਹੁਣ ਹੜ੍ਹ ਆਇਆ ਪਿਆ, ਆਨੰਦਪੁਰ ਸਾਹਿਬ ਅਤੇ ਫਿਰੋਜ਼ਪੁਰ ਸਾਹਿਬ ਤਾਂ ਸਾਡੇ ਲੋਕ ਮਰਦੇ ਹੈ, ਜਦੋਂ ਸੋਕੇ ਦਾ ਬੇੜਾ ਹੋਣਾ ਉਹਦਾ ਫਾਇਦਾ ਰਾਜਸਥਾਨ ਲੈਂਦਾ, ਉਹ ਨਹਿਰਾਂ ਰੋਕ ਕੇ ਪੰਜਾਬ ਨੂੰ ਪਾਣੀ ਕਿਉਂ ਨਹੀਂ ਦਿੰਦੇ, ਪਾਣੀ ਤਾਂ ਸਾਡਾ, ਸਾਡਾ ਪਾਣੀ ਪੰਜਾਬ ਨੂੰ ਦੇ ਦਿਓ, ਪੰਜਾਬ 'ਚ ਤਾਂ ਪਾਣੀ ਦਾ ਮਸਲਾ ਹੀ ਹੈ ਨਹੀਂ। ਡਾਕਟਰ ਗਰਗ ਲਾਸਟ ਮਿੰਟ ਤੁਹਾਡੇ ਚਾਹੀਦੇ ਆ, ਇੱਕ ਡਾਕਟਰ ਲੋਨੇ ਗੱਲ ਕਹੀ ਸੀਗੀ ਐਜੂਕੇਸ਼ਨ ਦੀ, ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਐਜੂਕੇਸ਼ਨ ਮਾਡਲ ਕਿਸ ਲਈ ਬਦਲਣ ਦੀ ਲੋੜ ਹੈ? ਦੇਖੋ ਗੱਲ ਇਹ ਹੈ, ਕਿਹਦੇ ਲਈ ਮੋਟੇ, ਨਹੀਂ ਨਹੀਂ ਐਜੂਕੇਸ਼ਨ ਦਾ ਮੈਂ ਸਰ ਢਿੱਲੋਂ ਸਾਹਿਬ ਨੇ ਕਿਉਂਕਿ ਪੁਰਾਣਾ ਦੇਖਿਆ ਹੋਣਾ, ਮੈਂ ਸਕੂਲ ਐਜੂਕੇਸ਼ਨ ਬੋਰਡ ਦੀਆਂ ਸਾਰੀਆਂ ਕਿਤਾਬਾਂ ਸਟੱਡੀ ਕਰਦਾ, ਦੂਜੀ ਤੋਂ ਲੈ ਕੇ ਸਾਰੀਆਂ ਕਲਾਸਾਂ 'ਚ ਇਨਵਾਇਰਮੈਂਟ ਜਿਹੜੀ ਸਾਇੰਸ ਹੈ ਇਹਦੀ ਬੁੱਕ ਲੱਗੀ ਹੋਈ ਹੈ, ਉਹ ਕਿਤਾਬਾਂ ਲੱਗਣ ਨਾਲ ਸਿਆਸਤ ਦੇ ਵਿੱਚ ਸਭ ਤੋਂ ਵੱਡਾ ਗੱਲ ਸਿਆਸੀ ਫੈਸਲਾ ਨਾਲ ਹੁੰਦੀ ਹੈ, ਅਰਬਨ ਦੀ ਵੀ ਜਿਹੜੀ ਤੁਸੀਂ ਗੱਲ ਕਰੀਏ, ਕਾਰਾਂ ਧੋਣ 'ਚ, ਕੁੱਤੇ ਨਵਾਉਣ 'ਚ, ਅਤੇ ਐਵੇਂ ਪਾਣੀ ਦੇਈ ਜਾਣਾ, ਇਹ ਸਾਰਾ ਕੁਛ ਵੇਸਟੇਜ ਹੈ ਜਿਹੜੀ, ਇਹ ਇਕੱਲੇ ਪ੍ਰਚਾਰ ਨਾਲ ਨਹੀਂ ਹੋਣੀ, ਪ੍ਰਚਾਰ ਸੈਕਿੰਡ ਪਾਰਟ ਹੈ, ਪਹਿਲਾ ਪਾਰਟ ਇਹ ਹੈ ਕਿ ਸਰਕਾਰ ਨੂੰ ਆਪਦਾ ਕਾਨੂੰਨ ਬਣਾ ਕੇ ਵਿਆਹ ਨਹੀਂ ਕਰਨ ਦੇਣਾ, ਇੰਪਲੀਮੈਂਟ ਕਰਨਾ ਪਊਗਾ। ਦੂਜੀ ਗੱਲ ਜੋ ਥੇੜੀ ਸਾਹਿਬ ਨੇ ਕਹੀ, ਮੈਂ ਐਗਰੀ ਕਰਦਾ, ਜੇ ਤੁਸੀਂ ਫਸਲਾਂ ਦਾ ਚੱਕਰ ਬਦਲਣਾ ਹੈ ਤਾਂ ਤੁਹਾਨੂੰ MSP ਦੂਜੀਆਂ ਫਸਲਾਂ ਦੀ ਬਣਾ ਦਿਓ, ਇੰਡਸਟਰੀ ਨੂੰ ਤੁਸੀਂ ਕਹਿੰਦੇ ਵੀ ਇੱਥੇ ਬੈਕਵਰਡ ਏਰੀਆ ਜੀ, ਇੱਥੋਂ ਅਸੀਂ ਆਹ ਚੀਜ਼ ਬਚਾਉਣੀ ਹੈ, ਉਹਨੂੰ ਤੁਸੀਂ ਸਬਸਿਡੀ ਦਿੰਦੇ ਹੋ, ਉਹਨੂੰ ਇਨਸੈਂਟਿਵ ਦਿੰਦੇ ਹੋ, ਤੁਸੀਂ ਐਗਰੀਕਲਚਰ ਨੂੰ ਇਨਸੈਂਟਿਵ ਦੇ ਦਿਓ ਫੂਡ। ਚਲੋ ਠੀਕ ਹੈ, ਬਹੁਤ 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 ਧੰਨਵਾਦ ਡਾਕਟਰ ਗਰਗ ਤੁਹਾਡਾ, ਡਾਕਟਰ ਲੋ ਤੁਹਾਡਾ ਬਹੁਤ ਧੰਨਵਾਦ, ਰਸਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ, ਥੇੜੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਸਾਰੇ ਪੈਨਲ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਇੰਪੋਰਟੈਂਟ ਪੁਆਇੰਟ ਆ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਹੈਗੇ ਆ। ਸਵਾਲ ਹੈਗਾ ਜੇ ਪੰਜਾਬ ਦਾ ਪਾਣੀ ਬਚੇਗਾ ਤਾਂ ਹੀ ਪੰਜਾਬ ਬਚੇਗਾ, ਕਿਉਂਕਿ ਪੰਜਾਬ ਦਾ ਅਰਥਚਾਰਾ, ਪੰਜਾਬ ਦੀ ਜ਼ਿੰਦਗੀ ਹੈ ਜਿਹੜੀ, ਪੰਜਾਬ ਦੀ ਲਾਈਫ ਲਾਈਨ ਹੈ, ਉਹ ਸਭ ਪਾਣੀ 'ਤੇ ਟਿੱਕੀ ਹੋਈ ਹੈ। ਜੇ ਪਾਣੀ ਅਸੀਂ ਬਚਾਵਾਂਗੇ ਤਾਂ ਹੀ ਜਵਾਨੀ ਬਚਾ ਸਕਾਂਗੇ, ਤਾਂ ਹੀ ਕਿਸਾਨੀ ਬਚਾ ਸਕਾਂਗੇ, ਜੇ ਅਸੀਂ ਪਾਣੀ ਨਹੀਂ ਬਚਾਵਾਂਗੇ ਤਾਂ ਜਵਾਨੀ ਸਾਡੀ ਨਸ਼ੇ ਵਿੱਚ ਚਲੀ ਜਾਊਗੀ ਜਾਂ ਵਿਦੇਸ਼ ਚਲੀ ਜਾਊਗੀ। ਬਹੁਤ ਧੰਨਵਾਦ।